वाले गुरु नानक दे सिखो जिथे कि बैठे मेरी आवाज न सुन दे वाहेगुरु जी का खालसा वाहेगुरु जी की फतेह। मैं पिछलिया दिनों में कुछ बेनतियां कीतियां सी, मेरिया बेनतियां शायद संगतां ने प्रवान कर लिया ने, बड़े हुक्म आए ने संगतां वालों के उस चलती हुई सीढ़ी नूं चलती हुई गल नूं अगे तोरिया जाए। आ जिहड़ा पिछले दिनों दे विच फतेह दिवस मनाया जे तीसरी शताब्दी दसम श्री गुरु ग्रंथ दसम ग्रंथ साहब जी नूं समर्पित गुरुद्वारा जफरनामा साहब पिंड दयालपुरा भाईगा जिला बठिंडा विखे मिति 11/12/13/2006 नूं दिन शनिवार ऐतवार सोमवार नूं दिया के साध संगत जी बाहरों बड़ियां आवाजां उठ रही ने उन्हें सुचेत होने की लोड़ है। तो मैं तुम दसना चाहना भी सुचेत होना किन होना वा सचेत साध संगत जी तुसा होना वा ना प्रचार सिखी का टौड़े ने किया ना बादल ने करना ना जथेदार जोगिंद्र सिंह बदांती ने करना तो ना ही प्रिंसीपल अवरजीत ने करना जो दमदमे साहबों की तलमंडी बैठा है जे ये प्रचार सिखी का तुसा करना सुचेत होना जो दिन दिहाड़े मना रहे ने वो मनाने वाले दिहाड़िया जो ग्रंथ का लिखा वे लिखा की है। मैं तुम पढ़ के सुना कुछ चरित्रों के पिछों जे थोड़े मनन चाहन ये गुरु गोबिंद सिंह महाराज की बाणी आ मैं देनदार गुरु का कौम का पंथ का जे ये समझते गुरु गोबिंद सिंह की बाणी है तो पढ़ के वेख लो नमूना की है। पहली गल तो यह है कि जो बादल का राज आ जो बादल के राज बादल के काल के समय के शताब्दियां मना रहे हैं ये सरासर सिखा नाल बदमाशी है सरदार जी। ये मंत नारायण दास दे राज नालों को घट काम नहीं होया जिहड़े शताब्दियां मनाउंदे रहे तीन चार वजे ते सिमरजीत सिंह मान नूं डांग फिरी है। मान की यो गलती है ना कि उन्हें जो 1984 का अटैक होया सी बेचारे ने इस्तीफा देता ही अपनी एड्डी वड्डी पोस्ट के उत्तों ते पंजाब जिहड़ा पंजाब वल नूं आ गया ही ते उन्हूं जिहड़ा असी मान सत्कार दिता तुहाडे सामने आ वेख लो बाबे बुड्ढे दी शताब्दी मनाई आ जिला अमृतसर साडे पंजाब दे विच ते अहीं वी लागे बैठे स्टेज दे उत्ते जिहड़े हारे दे गल पए ने हाजी अखबार आउंदी मैं सामभ के रखी आ वेख लो जे नहीं ते थले खंडे धार छपिया जे नवंबर दे महीने का वर्दी वर्दी विच फौज भी मरी फौजी भी मरे क्योंकि सिख अच्छा फिर मान दी ना प्रधानगी दी पग रुलदी पांधी शान सी। लो वेख लो वी मान दी पग किदां रुली है कि महंत नारायण दास नालों कम घट होया ननकाणे साहब वाले साके नालों। इस तरह की शताब्दियां मनाउंदे ने इह निहरे सरदार जी वोटां बन्नण डे जे जिहड़ा त्रिया चरित्रां दे नाल मनाया जिहड़ा दिन दिहाड़ा अपना दसम ग्रंथ का वह नमूना तुहानूं मैं पढ़ के सुनाउण लगा। दसम ग्रंथ का पन्ना हैगा जे तुहाडे सामने आ पन्ना अख खोलो जी पन्ना जरा ते पन्ना हैगा जे पन्ना 1334 ये गुरु ग्रंथ साहिब दी गुरबाणी दे नाल प्रसंग मेल खांदा आ। इहदा हैगा जे पात्र हिराटक शैन भूप श्री महमूमती नारी उहदी अते दूजी नार दा नां है उहदा मृद हासमती। ये दो दियां जनानियां जे बंदे दियां ते उहदे हिसाब दे नाल मैं अर्थ करके तुहानूं दसण लगा पहिलां तंत्रिया चरित्रों पढ़ के दिखा देना चरित्र ते मान लिओ भी गुरु गोबिंद सिंह दी बाणी आ ते फिर मैनूं नीवें संभाल लिओ। श्री महमूमती तन निरपत रत श्री महबूब मती तन निरपत रत दोए नार पर नहन आनन मत। एक राजे दियां दो जनानियां सी श्री महबूब मती तन निरपत रत दोए नार पर नह आनन मत दोवां दी एक मत नहीं सी हुंदी। अधक भोग ते साथ कमायो एक पुत्र ताते उपजायो। ਤਿਹਾੜੋ ਨਗਰ ਦਾ ਇੱਕ ਰਾਜਾ ਸੀ ਭੂਪ ਤ੍ਰਹਿਕਟ ਨਾਸੈਨ ਦੇ ਦੋ ਵਿਆਹ ਸੀ। ਅਰਥ ਕਰਕੇ ਲੱਗਾ ਤੁਹਾਨੂੰ ਦੱਸਣ ਇੱਕ ਸ਼੍ਰੀ ਮਹਿਬੂਬਮਤੀ ਅਤੇ ਦੂਜੀ ਮਿਰਦ ਹਾਸਮਤੀ ਨਾਲ ਰਾਜਾ ਸਰੀ ਮਹਿਬੂਬਮਤੀ ਦੇ ਰੰਗ ਵਿੱਚ ਰੰਗਿਆ ਰਹਿੰਦਾ ਸੀ ਦੂਜੀ ਔਰ ਦੇ ਨੇੜੇ ਨਾ ਜਾਂਦਾ। ਉਸ ਨੇ ਇਸ ਰਾਣੀ ਤੋਂ ਇੱਕ ਪੁੱਤ ਜੰਮਿਆ। ਰਾਜਾ ਜਿਹੜੀ ਜਨਾਨੀ ਦੇ ਕੋਲ ਜਾਂਦਾ ਸੀ ਦੂਜੀ ਰਾਣੀ ਨੇ ਗੁੱਸਾ ਖਾਧਾ। ਅਰਥ ਦੋਹਰੇ ਸਮਝ ਲਓ ਅਧਿਕ ਭੋਗ ਤੇ ਸਾਥ ਕਮਾਇਓ ਏਕ ਪੁੱਤਰ ਤਾਤੇ ਉਪਜਾਇਓ। ਉਹਨੇ ਰਾਣੀ ਤੋਂ ਪੁੱਤਰ ਜਨਮਿਆ ਦੂਜੀ ਰਾਣੀ ਨੇ ਗੁੱਸਾ ਖਾ ਕੇ ਰਾਣੀ ਦੇ ਮੁੰਡੇ ਦੇ ਚਿਤਲਾਂ ਵਿੱਚ ਗੋਖਲੂ ਧੱਕ ਦਿੱਤਾ। ਲਓ ਸੁਣ ਲਓ ਗੱਲ ਸ਼ਰਮ ਨਾਲ ਸਿਰ ਨੀਵਾਂ ਹੋ ਜਾਂਦਾ ਅੱਗੇ ਸੁਣ ਲਓ ਜਰਾ। ਦੂਜਾ ਨਾਰ ਤਬ ਅਧਿਕ ਰਸਾਈ ਏਕ ਘਾਤ ਕੀ ਬਾਤ ਬਣਾਈ। ਦੂਜੀ ਨਾਰ ਨੇ ਇੱਕ ਸਕੀਮ ਸੋਚੀ ਇੱਕ ਬਾਤ ਬਣਾਈ ਸਿਸ ਕੀ ਗੁਦਾ ਗੋਖਰੂ ਦੀਆ। ਗੋਖੜੂ ਹੁੰਦਾ ਜੇ ਉਹ ਜਿਹੜਾ ਧੀਆਂ ਭੈਣਾਂ ਮਾਵਾਂ ਆੜੀਆਂ ਬਜ਼ੁਰਗ ਗਲਾਂ 'ਚ ਗਹਿਣਾ ਪਾਉਂਦੀਆਂ ਨੇ ਪੁਰਾਣੇ ਜ਼ਮਾਨੇ ਦੇ ਵਿੱਚ ਗੋਖੜੂ ਕਹਿੰਦੀਆਂ ਹੁੰਦੀਆਂ ਸੀ।
ਉਹ ਗੋਖੜੂ ਸ਼ਿਸ਼ਾ ਕੀ ਗੁਦਾ ਗੁਦਾ ਸਮਝਦੇ ਹੋ ਸਾਰੇ ਨਾ ਨੌ ਦੁਆਰੇ ਪ੍ਰਗਟ ਕੀਤੇ ਦਸਵਾਂ ਕਬੂਤਰ ਖਾਇਆ ਇਹ ਨੌ ਜਿਹੜੇ ਪ੍ਰਗਟ ਕੀਤੇ ਉਹਨਾਂ ਵਿੱਚ ਆਉਂਦੇ ਨੇ ਇਹ ਇੰਦਰੇ ਜਿਹੜੇ ਨੇ ਉਹ ਬੱਚੇ ਇੰਦਰੇ ਦੇ ਵਿੱਚੋਂ ਨੇ ਪਿਛਲੇ ਪਖਾਨੇ ਵਾਲੀ ਜਗ੍ਹਾ ਦੇ ਵਿੱਚ ਗੋਖੜੂ ਦੇ ਦਿੱਤਾ ਕਰੋ ਤੁਹਾਡੇ ਗੱਲ ਮੰਨਣ 'ਚ ਆਉਂਦੀ ਹੈ ਗੱਲ ਵੀ ਜਨਾਨੀ ਨੇ ਲਾ ਕੇ ਗੋਖੜੂ ਬੱਚੇ ਦੇ ਦਿੱਤਾ ਤਾਤੇ ਯਾਦ ਕਿ ਦੁੱਖ ਤੇ ਕੀ ਹੋ ਕੀ ਆ ਬੱਚਾ ਬੜਾ ਰੋਂਦਾ ਗਿਆ ਬੜੀ ਤਕਲੀਫ ਹੋਈ ਉਹਨੂੰ ਘਰ ਰੋਂਦਾ ਗਿਆ ਜਦੋਂ ਉਹਨੂੰ ਦੇਖ ਕੇ ਮਾਂ ਨੂੰ ਬੜਾ ਦੁੱਖ ਪੁੱਜਾ ਸੌਂਕਣ ਭੇਸ ਧਾਰ ਕੇ ਉਹਦੇ ਕੋਲ ਗਈ ਤੇ ਉਹ ਦੂਜੀ ਰਾਣੀ ਉਹਨੂੰ ਸੌਂਕਣ ਜ਼ਹਿਰ ਦੇ ਦਿੱਤਾ ਤੇ ਤੁਰੰਤ ਉਹ ਮਰ ਗਈ ਘਰ ਆ ਕੇ ਫਿਰ ਉਹਨੇ ਰੂਪ ਬਦਲਿਆ ਮੁੜ ਸੌਂਕਣ ਦੇ ਘਰ ਗਈ ਤੇ ਬੱਚੇ ਦੇ ਚਿਤਲਾ ਚੋਂ ਉਹ ਗੋਖੜੂ ਕੱਢਿਆ ਤੇ ਬੱਚੇ ਨੂੰ ਪੁੱਤ ਬਣਾ ਕੇ ਪਾਲਿਆ ਨਿਜ ਗ੍ਰਹਿ ਆਏ ਭੇਸ ਨਿਪ ਤ੍ਰਿਆ ਧਰ ਜਦ ਭਈ ਆਪਣੀ ਸਵਨਤ ਘਰ ਸਵਨਤ ਗਿਆ ਸੌਂਕਣ ਨੂੰ ਸਿਸਕੋ ਕਾਢ ਗੋਖਰੂ ਡਾਰੋ ਤਾਹੇ ਸੁਗਰ ਤੇ ਸੁਤ ਕਰ ਪਾਰੋ ਭਾਈ ਦੱਸੋ ਇਹ 'ਚ ਕੀ ਭਲੇ ਦੀ ਗੱਲ ਮਿਲੀ ਕੀ ਕੌਮ ਨੂੰ ਸੰਦੇਸ਼ਾ ਮਿਲਿਆ ਜਿਹੜਾ ਇਹਨਾਂ ਨੇ ਇਹ ਜਨਮ ਦਿਹਾੜਾ ਮਨਾਇਆ ਜੇ ਸ਼ਤਾਬਦੀ ਮਨਾਈ ਆ ਇਹ ਕਹਿੰਦੇ ਨੇ ਕਿੰਤੂ ਨਹੀਂ ਕਰਨਾ ਬਾਹਰੋਂ ਬੜੀਆਂ ਸਾਜ਼ਿਸ਼ਾਂ ਹੋ ਰਹੀਆਂ ਨੇ ਮੈਂ ਆਪਣੇ ਪਿੰਡ ਬੈਠਾ ਜੇ ਇੱਥੇ ਵੇਖ ਲਓ ਮੈਂ ਬਾਹਰ ਤਾਂ ਨਹੀਂ ਨਾ ਮੈਂ ਆਪਣੇ ਇਲਾਕੇ 'ਚ ਹੀ ਬੈਠਾ ਅਤੇ ਇਹਦੇ 'ਚੋਂ ਕੀ ਅਗਲ ਦੀ ਗੱਲ ਮਿਲੀ ਵੀ ਬਗਾਨੇ ਬੱਚੇ ਦੇ ਉਹਨੇ ਗੋਖੜੂ ਦੇ ਕੇ ਅਤੇ ਉਹਨੂੰ ਦੁੱਖ ਦੇ ਕੇ ਉਹਦੀ ਮਾਂ ਮਾਰਤੀ ਅਤੇ ਮੁੜ ਕੇ ਉਹ ਬੱਚੇ ਨੂੰ ਪਾਲਣਾ ਸ਼ੁਰੂ ਕਰ ਦਿੱਤਾ ਇਹ ਕਿਹੜੀ ਅਗਲ ਦੀ ਗੱਲ ਮਿਲੀ ਜੇ ਧੀਆਂ ਭੈਣਾਂ ਪੜ੍ਹ ਲੈਣਗੀਆਂ ਇਹ ਗੱਲ ਅਤੇ ਕੀ ਸੋਭਾ ਵਾਲੀ ਗੱਲ ਮਿਲੇਗੀ ਅਤੇ ਦੂਜਾ 134 ਨੰਬਰ 73 ਲਓ ਜੀ ਦੂਜਾ ਚਰਿੱਤਰ ਜੇ ਪੰਨਾ ਹੈਗਾ ਜੇ 1910 ਪੰਨਾ ਦਸਮ ਗ੍ਰੰਥ ਦਾ ਉਹਦੇ ਵਿੱਚੋਂ ਮੈਂ ਬੜੀ ਬੇਸ਼ਰਮੀ ਦੇ ਨਾਲ ਪੜ੍ਹਿਆ ਵਾ ਮੈਨੂੰ ਸ਼ਰਮ ਆਉਂਦੀ ਮੈਂ ਇਕੱਲੇ ਡਿਆਂ ਗੱਲਾਂ ਬੋਲਣ ਜੇ ਕੋਈ ਦੂਜਾ ਪਤਾ ਲੱਗੇ ਤਾਂ ਬੋਲ ਨਹੀਂ ਸਕਦਾ ਜੇ ਮੇਰੇ ਨਿਆਣੇ ਪੜ੍ਹਨਗੇ ਗੱਲਾਂ ਸੁਣਨਗੇ ਮੇਰੀਆਂ ਤਾਂ ਮੇਰਾ ਸ਼ਰਮਾ ਸਿਰ ਝੁਕ ਜਾਣਾ ਆਖਣਗੇ ਸਾਡੇ ਪਿਓ ਨੇ ਚੰਗਾ ਕੰਮ ਕੀਤਾ ਲਓ ਸੁਣ ਲਓ ਜੀ ਜਿਹੜਾ ਚਰਿੱਤਰ ਹੈਗਾ ਜੇ ਹਾਂਜੀ ਦਸਵੇਂ ਗ੍ਰੰਥ ਦਾ ਪੰਨਾ ਹੈਗਾ ਜੇ 1009 ਉਹਦੇ ਵਿੱਚ ਜਿਹੜਾ ਹੈਗਾ ਵਾ ਚਰਿੱਤਰ 134ਵਾਂ ਚਰਿੱਤਰ ਜੇ ਬੜੀ ਬੇਸ਼ਰਮੀ ਦੇ ਨਾਲ ਲੱਗਾ ਪੜ੍ਹਨ ਇਹ ਸਬਕ ਸਿੰਘ ਬੜਾ ਬੇਸ਼ਰਮ ਰਾਜਾ ਸੀ ਹਰ ਕਿਸੇ ਔਰਤ ਨਾਲ ਉਸ ਨੂੰ ਚੰਗੀ ਲੱਗਦੀ ਭੋਗ ਕਰਦਾ ਸੀ ਜਿਹੜੀ ਔਰਤ ਉਸਦੇ ਆਖੇ ਨਾ ਲੱਗਦੀ ਉਹਦੀ ਜ਼ਬਰਦਸਤੀ ਮੰਜੀ ਚੁੱਕ ਕੇ ਲਾ ਜਾਂਦਾ ਸੀ ਉਹ ਆਪਣੀ ਔਰਤ ਬਾਜਮਤੀ ਤੋਂ ਭੋਰਾ ਨਾ ਡਰਦਾ ਰਾਣੀ ਉਸਦੀ ਕਰਤੂਤ ਤੋਂ ਬੜੀ ਦੁਖੀ ਹੋਈ ਉਸਦੇ ਮਨ ਹੀ ਮਨ ਰਾਜੇ ਨੂੰ ਸਬਕ ਸਿਖਾਉਣ ਦੀ ਠਾਣੀ ਬਿਉਂ ਸੋਚੀ ਰਾਜੇ ਨੇ ਇੱਕ ਕੁਕਰਮ ਰਾਜੇ ਦੇ ਇਸ ਕੁਕਰਮ ਦੇ ਵਿੱਚ ਖੁਦ ਸ਼ਰੀਕ ਹੋ ਕੇ ਉਸਨੇ ਸੁੰਦਰ ਔਰਤਾਂ ਬਾਰੇ ਰਾਜੇ ਨੂੰ ਦੱਸਣਾ ਸ਼ੁਰੂ ਕਰ ਦਿੱਤਾ ਉਸਨੇ ਇੱਕ ਬਲਵਾਨ ਅਤੇ ਸੁੰਦਰ ਪੁਰਖ ਦੇਖਿਆ ਫਿਰ ਉਸਦੀ ਔਰਤ ਰਾਜੇ ਨੂੰ ਮਿਲਾ ਦਿੱਤੀ ਜਦ ਨੌਜਵਾਨ ਨੇ ਗੁੱਸਾ ਖਾਧਾ ਤਾਂ ਰਾਣੀ ਨੇ ਆਪ ਉਸਨੂੰ ਘਰ ਸੱਦਿਆ ਅਤੇ ਉਹਦਾ ਛੇ ਸਾਂਝ ਕੀਤੀ ਦੱਸੋ ਇਹਦੇ ਵਿੱਚੋਂ ਕੀ ਅਕਲ ਦੀ ਗੱਲ ਮਿਲੀ ਮੈਂ ਨਹੀਂ ਕਹਿ ਰਿਹਾ ਇਹਦੇ ਅਰਥ ਕਹਿ ਰਹੇ ਤਾਂ ਸੁਣੋ ਦੋਹਰਾ ਕਾਮ ਕੇਲ ਦਾਸੋ ਕਰਿਓ ਰਾਣੀ ਅਤ ਸੁਖ ਪਾਏ ਬਹੁਰ ਬਚਨ ਤੇ ਪੁਰਖ ਸੋ ਐਸੋ ਕਹਿਓ ਸੁਣਾਏ ਫਿਰ ਉਹਨੂੰ ਕਹਿੰਦੀ ਤੇਰੀ ਇੱਜ਼ਤ ਕੀ ਰਹਿ ਗਈ ਆਪੇ ਰਾਣੀ ਸੱਦ ਕੇ ਬੰਦੇ ਨੂੰ ਉਹਦੀ ਜਨਾਨੀ ਮਗਾਤੀ ਰਾਜੇ ਕੋਲ ਅਤੇ ਉਹਨੂੰ ਕਹਿੰਦੀ ਤੇਰੀ ਇੱਜ਼ਤ ਕੀ ਰਹਿ ਗਈ ਤੇਰੀ ਜਨਾਨੀ ਨਾਲ ਤਾਂ ਰਾਜੇ ਨੇ ਮੌਜਾਂ ਲੁੱਟੀਆਂ ਤੇਰਾ ਜੀਣਾ ਲਾਹਨ ਤਿਆ ਦੋਹਰਾ ਪ੍ਰਥਮ ਭੋਗ ਮਨ ਭਾਵਤ ਰਾਣੀ ਕਿਉਂ ਬਣਾਏ ਤੁਹਾਡੇ ਸਾਹਮਣੇ ਆ ਬਹੁਰ ਬਚਨ ਤਾ ਸੋ ਕਹਿਓ ਐਸੇ ਰਿਸ ਉਪਜਾਏ ਹੱਥ ਸੁਣ ਲਓ ਕਿ ਕੀ ਕਹਿੰਦੀ ਆ ਔਰਤ ਕਹਿੰਦੀ ਤੇਰੀ ਔਰਤ ਨੂੰ ਰਾਜਾ ਰੋਜ਼ ਬੁਲਾਉਂਦਾ ਆ ਉਸ ਨਾਲ ਭੋਗ ਕਰਦਾ ਤੂੰ ਬੜਾ ਬੇਸ਼ਰਮ ਆਦਮੀ ਆ ਤੂੰ ਸ਼ਰਮ ਦਾ ਮਾਰਿਆ ਕਿਉਂ ਨਹੀਂ ਮਰ ਜਾਂਦਾ ਤੈਨੂੰ ਅੱਗ ਕਿਉਂ ਨਹੀਂ ਸਾੜਦੀ ਤੂੰ ਮਰ ਕਿਉਂ ਨਹੀਂ ਜਾਂਦਾ ਮੈਂ ਤੈਨੂੰ ਜੋ ਕਹਿੰਦੀ ਉਹ ਕਰ ਰਾਜੇ ਤੋਂ ਭੋਰਾ ਨਾ ਡਰ ਇਹਨੇ ਸਾਡਾ ਘਰ ਪੜਦਾ ਯਾ ਆਪਣਾ ਬਾਲ ਸਫਾ ਲਿਆ ਕੇ ਸਰੀਰ ਤੇ ਲਾ ਵੇਖੋ ਗੱਲ ਇਹ ਆ ਵੀ ਸਿੱਖ ਰਿਆਤ ਮਰਜ਼ਾਦਾ ਲਿਖਿਆ ਵੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਕਿਹਾ ਵੀ ਇਨਸਾਨ ਨੂੰ ਗੁਰਸਿੱਖ ਨੂੰ ਕੇਸਾਂ ਦੀ ਬੇਅਦਬੀ ਨਹੀਂ ਕਰਨੀ ਚਾਹੀਦੀ ਤੇ ਉਹ ਨਿਹੰਗ ਸਿੰਘ ਬੋਲਣ ਡਿਆ ਸੀ ਕਿਤੇ ਬਾਹਰੋਂ ਹਮਲੇ ਹੋਣ ਡਿਆ ਮੈਂ ਪਿੰਡੋਂ ਬੋਲਣ ਡਿਆ ਬਾਹਰੋਂ ਹਮਲੇ ਕਿੱਥੋਂ ਹੋਣ ਡਿਆ ਆਪਣੇ ਮੁਲਕ 'ਚੋਂ ਬੋਲਣ ਡਿਆ ਵੀ ਇਹਦੇ ਵਿੱਚ ਕਿਹੜੀ ਅਕਲ ਦੀ ਗੱਲ ਆ ਵੀ ਬਾਲ ਸਭਾ ਲਾ ਕੇ ਉਹਨੇ ਬੰਦੇ ਦਾ ਸਿਰ ਮੂੰਹ ਬਣਾ ਦਿੱਤਾ ਉਹਨੂੰ ਜਨਾਨੀ ਬਣਾ ਦਿੱਤਾ ਇਹ ਗੱਲ ਤੁਹਾਡੇ ਮੰਨਣ 'ਚ ਆਉਂਦੀ ਆ ਕਿ ਸਾਬਤ ਸੂਰਤ ਦਸਤਾਰ ਸਿਰਾ ਗੁਰਬਾਣੀ ਦਾ ਫਰਮਾਨ ਆ ਵੀ ਸਾਬਤ ਸੂਰਤ ਰਹਿਣਾ ਜਿਹੜਾ ਇਹਨੂੰ ਤੋੜਦਾ ਭੰਨਦਾ ਆ ਉਹ ਬੇਈਮਾਨ ਆ ਹਾਂਜੀ ਅਤੇ ਇਹ ਜਨਾਨੀ ਇਹ ਮਤ ਦੇਣ ਡਈ ਆ ਜੇ ਦਸਮ ਗ੍ਰੰਥ ਦੀ ਸਿੱਖਿਆ ਵੇਖ ਲਓ ਕੀ ਬੱਚਿਆਂ ਦੱਸਾਂਗੇ ਅੱਛਾ ਉਹਨੇ ਆਪਣਾ ਬਾਲ ਸਫਾ ਲਿਆ ਕੇ ਸਰੀਰ 'ਤੇ ਮਲ ਕੇ ਵਾਲ ਸਾਫ਼ ਕਰ ਲਏ ਜਦ ਰਾਜਾ ਤੈਨੂੰ ਤੱਕੇਗਾ ਅਤੇ ਰਾਜੇ 'ਚ ਕਾਮਯਾਬੇਗਾ ਲਓ ਜੀ ਉਹਨੇ ਇਸੇ ਤਰ੍ਹਾਂ ਕੀਤਾ ਅਤੇ ਅੱਗੋਂ ਸੁਣੋ ਰਾਜੇ ਕੀ ਦੋਹਰਾ ਆ
रोमा तक तुम प्रथम लगाओ शकल त्रिया को भेष छकाओ। कहती रोम उड़ा ला सिर तो मुंह तो ते कुड़िया वाला भेस बना ला। जब तुम जो राजा लख पे है तुरंत मदन के बस हवा जे है। कहती राजा तेन वेखूगा मैं वेखी फिर ते मर जाना उन्हें। यार के सब दूर कराए ओ यार ने ना अपने केस जेड़े यो ला ले दाड़ी ला ली लख लैंत तुहाड़े दसवें ग्रंथ दा की बताती बैठा वा की पढ़ के सुनाउण डे रे कौम नूं। कहिंदे रे ये दसवें ग्रंथ साहब जी आ है भई ये दसवें ग्रंथ इहनूं के किंतु नहीं करना। लो सुन लो गल यार केस सब दूर कराए भूखन अंग रूप सहाय अनूप सहाए। लो सुन लो गल भई ओहदे अंग जिहड़े सोहणे लगण लग गए केस ला लए उहने कौलीअर के मूंह कण लिआउणा उहने ते सापे सोहणा लगणा ही। जाए दर्श राजा को दियो निरप को मोहे आत्मा लियो। ते राणी फिर गई ओहदे कोल कहिंदी राजा एक मैं कुड़ी वेखी बड़ी सोहणी ते तेरे को लिआवा। कहिंदा लिआ फिर इह राजा तक के भज्जा। कहिंदा राणी राजे ने जदों वेख्या ना ते ओह कहिंदा राजा कहिंदा राणी उहनूं छेती बुला मैं ਉਹਨੂੰ ਸੱਦ ਕੇ ਲਿਆ। ਰਾਣੀ ਸੱਦ ਕੇ ਲਿਆਈ ਰਾਣੀ ਫੁੱਲੀ ਨਾ ਸਮਾਈ। ਉਹ ਕਹਿੰਦੀ ਜੋ ਮੈਂ ਚਾਹੁੰਦੀ ਹੋ ਗਿਆ ਤੇ ਉਹਨੇ ਰਾਜੇ ਦੇ ਪਾਸ ਭੇਜ ਦਿੱਤਾ। ਪਹਿਲੀ ਗੱਲ ਇਹ ਗੱਲ ਕੋਈ ਮੰਨਣ ਚ ਆਉਂਦੀ ਆ ਕੋਈ ਧੀ ਭੈਣ ਪੰਜਾਬ ਦੀ ਇਹ ਗੱਲ ਕਰ ਸਕਦੀ ਆ ਕਿਸੇ ਘਰ ਘਰਾਣੇ ਦੇ ਖਾਨਦਾਨ ਦੀ ਧੀ ਜੰਮੀ ਹੋਵੇ ਇਹ ਗੱਲ ਕਰ ਸਕਦੀ ਆ ਉਹ ਜੀ ਗੰਦੀਆਂ ਗੱਲਾਂ। ਅੱਛਾ ਨਿਰਪ ਕੋ ਜਦੋਂ ਆ ਗਿਆ ਰਾਜੇ ਦੇ ਕੋਲ ਤੇ ਅੱਗੋਂ ਕੀ ਕਰਤੂਤ ਹੁੰਦੀ ਆ ਦੋਹਰਾ ਦੋਹਰਾ ਨਿਰਪ ਕੋ ਪਗਰ ਭੋਜਨ ਤੇ ਲਿਓ। ਰਾਜੇ ਨੇ ਉਲਟੀ ਕੁੜੀ ਬਣੀ ਨਾ ਮੁੰਡਾ ਉਹ ਸ਼ਰਮ ਦੇ ਮਾਰਨ ਦੀਆਂ ਬਾਹਾਂ ਫੜ ਲਈਆਂ ਭੋਜਨ ਮੈਨੇ ਬਾਹਾਂ ਫੜ ਲਈਆਂ। ਅੱਗੋਂ ਪੜ੍ਹਨ ਸ਼ਰਮ ਆਉਂਦੀ ਅੱਜ ਕੱਲ੍ਹ ਕਿਹੜਾ ਕੋਲ ਬੰਦਾ ਪੜ੍ਹ ਸਕਦਾ ਇਕੱਲਾ ਬੈਠਾ ਜੇ ਕੋਈ ਲਾਗੇ ਹੋਵੇ ਤੇ ਫਿਰ ਤੇ ਬੋਲ ਨਹੀਂ ਸਕਦਾ। ਨਿਰਪ ਕੋ ਪਗਰ ਭੋਜਨ ਤੇ ਕੀਓ ਗੋਦਾ ਭੋਗਤਾ ਕੋ ਦ੍ਰਿੜ ਕੀਓ। ਗੋਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਨਾ ਜਿਹੜਾ ਪਖਾਨੇ ਵਾਲਾ ਥਾਂ ਆ ਦਸ ਨੌ ਇੰਦਰਿਆਂ ਦੇ ਵਿੱਚ ਉਹ ਜਿਹੜਾ ਪ੍ਰਗਟ ਕੀਤੇ ਨੇ ਪਖਾਨੇ ਵਾਲਾ ਥਾਂ ਜੇ ਗੋਦਾ। ਅੱਛਾ ਗੋਦਾ ਭੋਗ ਨੇ ਦ੍ਰਿੜ ਕੀ ਉਹ ਲੈ ਸੁਣ ਲਓ ਸ਼ਰਮ ਸਿਰ ਨੀਵਾਂ ਹੁੰਦਾ ਕੀ ਨਿਆਣੇ ਸੁਣਗੇ ਕੀ ਆਖਣਗੇ ਉਹ ਤੇ ਇਹਨਾਂ ਨੇ ਜਿਹੜੇ ਨਿਹੰਗ ਸਿੰਘ ਬੈਠੇ ਨੇ 14 ਸ਼ਤਾਬਦੀਆਂ ਮਨਾਉਣ ਡੇ ਜੋ ਸਿਆ ਕਹਿੰਦੇ ਕਿੰਤੂ ਨਹੀਂ ਕਰਨਾ ਦਸੋ ਗ੍ਰੰਥ ਉੱਤੇ ਬਾਹਰੋਂ ਹਮਲੇ ਹੋਣ ਡੇ ਨੇ ਇਹ ਸੁਣ ਲਓ ਵੀ ਹਮਲੇ ਇਹ ਕਰਨ ਡੇ ਨੇ ਇਹ ਗੁਰੂ ਗ੍ਰੰਥ ਦਾ ਸ਼ਰੀਕ ਬਣਾਉਣ ਡੇ ਨੇ ਇਸ ਗ੍ਰੰਥ ਨੂੰ ਕਿ ਇਹ ਹਮਲੇ ਵਾਲੇ ਸ਼ਰੀਕ ਬਣਾਉਣ ਡੇ ਇਹਦੇ ਜ਼ਿੰਮੇਵਾਰ ਨੇ ਜ਼ਿੰਮੇਵਾਰ ਨਿਹੰਗ ਨੇ ਭੰਗ ਪੀਤੀ ਜਿਹਨਾਂ ਨੇ ਇਹਨੇ ਬੜੀਆਂ ਕਰਤੂਤਾਂ ਨੇ ਮੈਂ ਨੰਗੀਆਂ ਕਰਾਂਗਾ ਤੁਹਾਡੀਆਂ ਠਹਿਰ ਜੋ ਜਰਾ ਮੈਨੂੰ ਕਿਹੜਾ ਡਰ ਇਹਨਾਂ ਦਾ। ਗੁਦਾ ਭੋਗ ਤੇ ਨਿਰਪ ਮਨ ਮਹਿ ਰਿਓ ਰਜਾਏ ਨਹੀਂ ਅੱਗੇ ਪਿੱਛੇ ਰਹਿ ਗਈ ਪੰਕਤੀ ਜੀ ਦੋਹਰੇ ਥੋੜੀ ਪਿਛਾ ਕਰਿਓ। ਚਲੋ ਨਿਰਪ ਕੋ ਪਕਰ ਪੂਜਨ ਪੂਜਨ ਤੇ ਲੀਓ ਗੁਦਾ ਭੋਗ ਤਾ ਕੋ ਦ੍ਰਿੜ ਕੀਓ ਤੋਰ ਤਾਰ ਤਨ ਰੁਦਰ ਚਲਾਇਓ ਅਧਿਕ ਰਾਵੋ ਮਨ ਮਾਂਜ ਲਜਾਇਓ। ਦੋਰਾ ਗੁਦਾ ਭੋਗ ਪੇ ਤੇ ਨਿਰਪਤ ਮਨ ਮੈਂ ਲਹਿਓ ਲਜਾਏ ਤਾਂ ਦਿਨ ਤੇ ਤਾਂ ਕਾਹੂ ਤ੍ਰਿਐ ਲਿਓ ਨਾ ਨਿਕਟ ਬੁਲਾਏ। ਨਿਰਪ ਕੋ ਪਗਰ ਭੋਜਨ ਤੇ ਲਿਓ ਜਦੋਂ ਰਾਜਨ ਦੀਆਂ ਬਾਹਾਂ ਫੜਨੀਆਂ ਨਾ ਮੁੰਡੇ ਦੀਆਂ ਤੇ ਉਹਦਾ ਪਿਛਲਾ ਪਾਸਾ ਉਹਨੇ ਭੋਗਿਆ ਉਹਨੂੰ ਚਿੱਤ ਕਰਦਾ ਦ੍ਰਿੜ ਕਰਦਾ ਸ਼ਰਮ ਨਾਲ ਸਿਰ ਨੀਵਾਂ ਹੋ ਗਿਆ ਧਰਮ ਨਾਲ ਗੱਲ ਪੜ੍ਹ ਕੇ ਕਹਿੰਦੇ ਗੁਰੂ ਗੋਬਿੰਦ ਸਿੰਘ ਦੀ ਬਾਣੀ ਆ ਕਿਹੜੀ ਅਗਲ ਦੀ ਗੱਲ ਇਹਦੇ ਵਿੱਚੋਂ ਬਈ ਇਹ ਗੁਰੂ ਗੋਬਿੰਦ ਸਿੰਘ ਨਾਲ ਨਾਲ ਮਰ ਰਹੇ ਹੋ ਤੁਹਾਡਾ ਬੇੜਾ ਗਰਕ ਹੋਰ ਨਾਲ ਰਹਿਣਾ ਕੱਖ ਨਹੀਂ ਤੁਹਾਡਾ ਹੋਏ ਉਹ ਜਿਹਨੇ ਸ਼ਹਿਨਸ਼ਾਹ ਨੇ ਸਾਰਾ ਪਰਿਵਾਰ ਵਾਰਤਾ ਉਹਦੇ ਨਾਲ ਨਾਲ ਗੰਦ ਮੜ ਰਹੇ ਹੋ। ਅੱਗੇ ਗੱਲ ਸੁਣਿਓ ਤੋਰ ਤਾਰ ਧਨ ਰੁਦਨ ਚਲਾਇਓ ਅਧਿਕ ਰਾਮ ਮਨ ਮਾਂਝ ਲਜਾਇਓ। ਦੋਹਰਾ ਗੁਦਾ ਭੋਗ ਤੇ ਰੱਖਿਓ ਜੀ ਰੱਖ ਪੈਨ ਰੱਖਿਓ ਉੱਥੇ ਮਾੜਾ ਜਿਹਾ ਬਾਬਾ ਜੀ। ਦੋਹਰਾ ਗੁਦਾ ਭੋਗ ਤੇ ਨਿਰਪ ਮਨ ਮਹਿ ਰਿਹੋ ਲਜਾਏ ਹਾਂਜੀ ਤਾਂ ਤੇ ਕਾਹੂ ਤ੍ਰਿਆ ਕੋ ਲਿਓ ਨਾ ਨਿਕਟ ਬੁਲਾਏ। ਕੀ ਅਗਲ ਦੀ ਗੱਲ ਮਿਲੀ ਦੱਸੋ ਸ਼ਰਮ ਨਾਲ ਸਿਰ ਨੀਵਾਂ ਹੋ ਗਿਆ ਜਾ ਜਹੇਦਰ ਵਿਦਾਂਤੀ ਤੂੰ ਕਿੱਥੋਂ ਪੈਸੇ ਖਰੀਦ ਕੇ ਬਣ ਗਿਆ ਜਹੇਦਾਰ ਤੁਹਾਡਾ ਰਹੇ ਕੱਖ ਨਾਲ ਬੇੜਾ ਗਰਕ ਹੋ ਤੁਹਾਡਾ ਆਇਆ। ਇਹਦਾ ਮਤਲਬ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਇਨਸਾਨ ਦਾ ਇਨਸਾਨ ਨੂੰ ਗੁਦਾ ਭੋਗ ਲੈਣ ਲਈ ਖੋਲ ਦਿੱਤੀ ਹੈ। ਇਹ ਸਿੱਖਿਆ ਮਿਲਦੀ ਗੁਰੂ ਦਸੋਂ ਗ੍ਰੰਥ ਦੇ ਵਿੱਚੋਂ ਮੇਰੇ ਮੰਨਣ 'ਚ ਗੱਲ ਨਹੀਂ ਆਉਂਦੀ ਜੇ ਗੁਰੂ ਗੋਬਿੰਦ ਸਿੰਘ ਦੀ ਬਾਣੀ ਆ ਤੇ ਮੈਂ ਲੱਖ ਰੁਪਇਆ ਨਾਮ ਦੇਣ ਨੂੰ ਤਿਆਰ ਆ ਮੇਰੇ ਕੋਲ ਹੈ ਭਾਵੇਂ ਨਹੀਂ ਕਿਤੋਂ ਦਵਾਂ ਮੈਂ ਇਹ ਪਰਖ ਕਰਕੇ ਦੱਸੋ ਵੀ ਗੁਰੂ ਗੋਬਿੰਦ ਸਿੰਘ ਦੀ ਬਾਣੀ ਆ ਇਹ ਗੁਰੂ ਗ੍ਰੰਥ ਸਾਹਿਬ ਦੀ ਕਸਵੱਟੀ ਤੇ ਚੱਲਦੀ ਗੱਲ ਪਰ ਤੁਹਾਡੇ ਮੰਨਣ 'ਚ ਆਉਂਦੀ ਆ ਉਹ ਤੁਹਾਡਾ ਭਲਾ ਜਿੰਨੇ ਅੰਗੋ ਤੁਸੀਂ ਨੇ ਪੀਓ ਭੰਗ ਤੇ ਜਿਹੜੇ ਸਾਧ ਨੇ ਇਹਨਾਂ ਦੇ ਡੇਰੇ ਚੱਲਦੇ ਰਹਿਣ ਬੀਬੀਆਂ ਦੇ ਪ੍ਰਸ਼ਾਦੇ ਪੱਕਦੇ ਰਹਿਣ ਤੁਹਾਡਾ ਰਹੇ ਕੱਖ ਨਾ ਇਹੋ ਜਿਹਿਆਂ ਦਾ ਆ ਥੋੜੀ ਹੋਰ ਤਾਂ ਮੈਂ ਇੱਕ ਚਰਿੱਤਰ ਕੱਢ ਕੇ ਦਿਖਾਉਂਦਾ ਠਹਿਰ ਜੋ ਜਰਾ
ਉਹ ਵੇਖੋ ਨਮੂਨਾ ਵੇਖੋ ਤੁਹਾਡੇ ਮਨਨ ਜਾਂਦੀ ਹੈ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਲਿਖੀ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਗੁਰੂ ਗ੍ਰੰਥ ਸਾਹਿਬ ਦੇ ਬਰਾਬਰ ਇਹਨੂੰ ਮਾਨ ਦਾ ਦਰਜਾ ਦਿੱਤਾ ਕਿ ਵੇਖੋ ਇਹ ਨਿਆਂ ਸਿੰਘ ਆਖਣ ਡਿਆ ਉਸ ਸਿੜੀ ਦੇ ਵਿੱਚ ਭਈ ਇਹ ਕਿੰਤੂ ਨਹੀਂ ਕਰਨਾ ਬਾਹਰ ਹਮਲੇ ਹੋਣੇ ਮੈਂ ਪਿੰਡੋਂ ਬੈਠਾ ਹਮਲਾ ਤਰਤ ਕਰਨ ਡਿਆ ਪੜ੍ਹ ਕੇ ਲਗਾ ਦਿਖਾਉਣ ਤੈਨੂੰ ਸੁਣ ਲਾ ਜੇ ਕੋਈ ਗੁਰੂ ਨਾਨਕ ਦੀ ਸੋਝੀ ਰੱਖਣ ਵਾਲਾ ਸਿੱਖ ਹੈ ਤੇ ਵੇਖ ਲਓ ਪੜ੍ਹ ਕੇ ਸੁਣ ਲਓ ਜਰਾ ਸ਼ੁਰੂ ਕਰੋ ਜਰਾ ਜੀ ਸੋ ਭਈ ਮਾਰ ਵਾਰ ਇੱਕ ਭੂਪ ਭਣੀ ਜੈ ਚੰਦਰ ਸੈਨ ਤੈ ਨਾਮ ਕਹੀ ਜੈ ਸ੍ਰੀ ਜਗਮੋਹਨ ਤੇ ਦੇ ਤੈ ਨਾਰ ਘੜੀ ਆਪ ਜਨ ਬ੍ਰਹਮ ਸੁਨਾਰ ਚੰਦਰਵਤੀ ਇਹ ਪੂਰੀ ਬਿਰਾਜੈ ਨਾਗ ਲੋਕ ਜਾ ਕੋ ਲਖ ਲਾਜੈ ਹੋੜ ਪਰੀ ਇੱਕ ਦਿਨ ਤਿੰਨ ਮਾਹ ਬਚਨ ਕਹਾ ਤ੍ਰਿਆ ਸੋ ਨਰ ਨਾ ਐਸੀ ਕਵਨ ਜਗਤ ਮੈਂ ਨਾਰੀ ਕਾਨ ਨਾ ਸੁਨੀ ਨਾ ਨੈਨ ਨਿਹਾਰੀ ਪਤੈ ਡੋਲ ਕੀ ਦਮਕ ਸੁਣਾਵੈ ਬਹੁਰ ਜਾਰ ਸੋ ਭੋਗ ਕਮਾਵੈ ਕੇਤਕ ਦਿਨ ਬਤੀਤ ਜਬ ਭਏ ਤ੍ਰੈ ਕੋ ਬਚਨ ਸਿਮਰਨ ਹੈਵ ਗਏ ਅਚਰਿਤ੍ਰ ਕਰੈ ਕਰ ਪਤੈ ਦਿਖਾਉਂ ਭਜੋ ਜਾਰ ਅਰ ਡੋਲ ਬਜਾਉਂ ਤਬ ਤੇ ਏ ਟੇਵ ਤਿੰਨ ਡਾਰੀ ਓਰਨ ਤ੍ਰੈ ਸੋ ਪ੍ਰਗਟ ਪੁਰ ਉਚਾਰੀ ਮੈਂ ਧਰ ਸੀਸ ਪਾਨ ਕੋ ਸਾਜਾ ਪਰ ਲਿਓ ਹੋ ਜਲ ਨਿਪ ਕੇ ਕਾਜਾ ਬਚਨ ਸੁਨਤ ਰਾਜਾ ਹਰ ਖਾਨੋ ਤਾਕੋ ਅਤ ਪ੍ਰਤਿਬਦਾ ਜਾਨੋ ਨਿਜ ਸਿਰ ਤੇ ਨਿਜ ਸਿਰ ਕੈ ਰਾਨੀ ਕਟ ਲਜਾ ਲਿਆਵੈ ਆਨ ਪਾਨ ਸੁਨ ਮੁਜੈ ਪਿਆਵੈ ਇੱਕ ਦਿਨ ਤ੍ਰੈ ਪੈ ਸੋਤ ਜਗਾਈ ਲੈ ਘਟ ਕੋ ਕਰ ਚਲੀ ਬਣਾਈ ਜਬ ਤੁਮ ਢੋਲ ਢਮਕ ਸੁਨ ਲੀਜੋ ਤਬ ਇਮ ਕਾਜ ਰਾਜ ਤੁਮ ਕੀਜੋ ਪ੍ਰਥਮ ਸੁਨਿਓ ਸਭ ਢੋਲ ਬਜਾਇਓ ਜਾਣਿਓ ਰਾਨੀ ਢੋਲ ਰਾਨੀ ਡੋਲ ਕਾਡਾ ਜਾਣਿਓ ਰਾਨੀ ਡੋਲ ਤਸਾਇਓ ਦੁਤੇ ਧਮਾਕ ਸੁਨੋ ਜਬ ਗਾਡਾ ਜਾਣਿਓ ਤੁਰਨ ਕੂਪ ਤੇ ਕਾਡਾ ਤਹਿਕ ਲਹੋਰੀ ਰਾਏ ਭਣੀਜੈ ਜਾ ਸੰਗਤ੍ਰਿਆ ਕੋ ਹੇਤ ਕਹੀਜੈ ਲਇਓ ਤਿਸੀ ਕੋ ਤੁਰਤ ਮੰਗਾਏ ਭੋਗ ਕੀਆ ਅਤ ਰੁਚ ਉਪਜਾਏ ਪ੍ਰਥਮ ਜਾਰ ਜਬ ਧੱਕਾ ਲਗਾਇਓ ਤਬ ਰਾਨੀ ਲੈ ਢੋਲ ਬਜਾਇਓ ਜਬ ਤੈ ਲਿੰਗ ਸੁਭਗ ਤੇ ਕਾਡਾ ਤ੍ਰੈ ਦਿਓ ਢੋਲ ਟਮਾਕਾ ਗਾਡਾ ਤਬ ਰਾਜੇ ਇਹ ਭਾਂਤ ਵਿਚਾਰੀ ਡੋਰ ਕੂਪ ਤੇ ਨਾਰ ਨਿਕਾਰੀ ਤਿੰਨ ਤ੍ਰੈ ਭੋਗ ਜਾਰ ਸੋ ਕੀਨਾ ਰਾਜਾ ਸੁਨਤ ਦਮਾ ਮੋਦੀਨਾ ਪ੍ਰਥਮ ਜਾਰ ਸੋ ਭੋਗ ਕਮਾਇਓ ਬਹੁਰੋ ਢੋਲ ਟਮਾਕ ਸੁਨਾਇਓ ਉਪ ਕਿਰਿਆ ਕਬੂ ਨਾ ਵਿਚਾਰੀ ਕਹਾਂ ਚਰਿਤ੍ਰ ਕੀਆ ਇਮਨਾਰੀ ਸੁਣੋ ਜੀ ਅਰਥ ਸੁਣੋ ਜੀ ਇਹ ਬਣਿਆ ਜੇ ਤਾਂ ਨਾਂ ਚੰਦਰ ਸੈਨ ਰਾਜਾ ਹੋਇਆ ਜੇ ਸ਼੍ਰੀ ਜਗਮੋਹਨ ਦੇ ਅਤੇ ਸ਼੍ਰੀ ਜਗਮੋਹਨ ਦੀ ਘਰ ਵਾਲੀ ਹੈ ਨਾਰੀ ਅਤੇ ਲਾਹੌਰ ਰਾਏ ਅੱਛਾ ਮਾਰਵਾੜ ਦੇ ਰਾਜਾ ਚੰਦਰ ਸੈਨ ਦੀ ਰਾਣੀ ਸ਼੍ਰੀ ਜਗਮੋਹਨ ਇੰਨੀ ਸੋਹਣੀ ਸੀ ਕਿ ਬ੍ਰਹਮਾ ਨੇ ਜਿਹੜਾ ਆਪ ਘੜ ਕੇ ਬਣਾਈ ਹੁੰਦੀ ਆ ਇਹਦੇ ਅਰਥ ਜਿਹੜੇ ਆਖਰੀ ਅਰਥ ਤੁਹਾਨੂੰ ਦੱਸਣ ਲੱਗਾ ਹਾਂ ਵੀ ਜਿੱਦਾਂ ਬ੍ਰਹਮਾ ਸੁਨਾਰ ਜਿਸ ਤਰ੍ਹਾਂ ਆਪ ਘੜੀ ਆਪ ਜਨ ਬ੍ਰਹਮਾ ਸੁਨਾਰ ਵੀ ਜਿੱਦਾਂ ਨਾਰ ਬ੍ਰਹਮਾ ਨੇ ਘੜ ਕੇ ਬਣਾਈ ਹੋਵੇ ਇੱਕ ਦਿਨ ਆਪਸ ਵਿੱਚ ਮੂੰਹ ਮਾਰੀ ਹੋ ਗਈ ਬਈ ਖਸਮ ਤੇ ਦੇਖਦੇ ਹੋ ਤੇ ਢੋਲ ਢਮਾਕੇ ਨਾਲ ਯਾਰ ਭੋਗ ਕਰੇ ਲੋ ਸੁਣ ਲਓ ਗੱਲ ਐਸੀ ਕਵਨ ਜਗਤ ਮੈਂ ਨਾਰੀ ਐਸੀ ਕਵਨ ਥੋੜੀ ਉੱਤੇ ਰੱਖਿਓ ਜਰਾ ਜੀ ਐਸੀ ਕਵਨ ਜਗਤ ਮੈਂ ਨਾਰੀ ਕਾਨ ਸੋ ਕਾਨ ਨਾ ਸੁਣੀ ਸੈਨ ਨਿਹਾਰੀ ਪਤ ਢੋਲ ਕੀ ਢਮਕ ਢਮਾਵੈ ਹਾਂਜੀ ਬਹੁਤ ਯਾਰ ਸਭ ਭੋਗ ਕਮਾਵੈ ਕਈ ਦਿਨ ਬੀਤ ਜਾਣ ਦੇ ਪਿੱਛੇ ਔਰਤ ਨੂੰ ਗੱਲ ਚੇਤੇ ਆਈ ਉਹ ਸੋਚਣ ਲੱਗੀ ਕਿਹੜੇ ਢੰਗ ਨਾਲ ਮੈਂ ਯਾਰ ਨੂੰ ਢੋਲ ਵਜਾ ਕੇ ਬਈ ਭੋਗਾਂ ਦੱਸੋ ਇਹ 'ਚ ਕਿਹੜੀ ਅਗਲ ਦੀ ਗੱਲ ਆ ਬਈ ਇਹ ਕਹਿੰਦੇ ਗੁਰੂ ਗੋਬਿੰਦ ਸਿੰਘ ਦੀ ਬਾਣੀ ਆ ਹੈ ਕੋ ਅਗਲ ਦੀ ਗੱਲ ਸੋਚਾਂ ਸੋਚ ਕੇ ਕਹਿੰਦੀ ਕਿ ਮੈਂ ਰਾਜੇ ਲਈ ਸਿਰ 'ਤੇ ਪਾਣੀ ਭਰਨ ਚੱਲੀ ਹਾਂ ਰਾਜਾ ਮੈਂ ਨਹੀਂ ਕਹਿ ਰਿਹਾ ਥੱਲੇ ਜਿਹੜੇ ਅਰਥ ਦਿੱਤੇ ਉਹਨਾਂ ਦੇ ਹਿਸਾਬ ਨਾਲ ਮੈਂ ਅਰਥ ਕਰਨ ਡਿਆ ਮੈਂ ਦਿੱਤੇ ਨੇ ਪੁਆਇੰਟ ਨੰਬਰ ਪਾ ਕੇ ਵੇਖੋ ਉਹ 4 ਨੰਬਰ 'ਤੇ ਖੂਹ ਲਿਖਿਆ ਆ ਲੱਜ ਲਿਖੀ ਆ 5 ਨੰਬਰ ਥੱਲੇ ਬਾਬਾ ਜੀ ਥੱਲੇ ਪੈਨ ਘੁਮਾਇਓ ਬਾਬਾ ਜੀ ਤੁਹਾਡੀ ਵੀ ਨਿਗਾਹ ਘੱਟ ਗਈ ਹੁਣ ਬੰਦਾ ਕਰੇਗੀ ਸਾਰੀ ਉਮਰ ਤਾਂ ਲਾਂਘੀ ਸਿਖਾ ਲਾ ਅੱਛਾ ਜੀ ਉਹ ਸੋਚ ਰਾਜਾ ਸੁਣ ਕੇ ਬੜਾ ਖੁਸ਼ ਹੋਇਆ ਉਹ ਸੋਚਾਂ ਸੋਚ ਕੇ ਕਹਿੰਦੀ ਆ ਕਿ ਮੈਂ ਰਾਜੇ ਲਈ ਸਿਰ 'ਤੇ ਪਾਣੀ ਭਰਨ ਚੱਲੀ ਹਾਂ ਰਾਜਾ ਬੜਾ ਖੁਸ਼ ਹੋਇਆ
ਕਿ ਮੇਰੀ ਔਰਤ ਬੜੀ ਪਤੀਵਰਤਾ ਬੜੀ ਆਗਿਆਕਾਰ ਆ, ਸਿਰ ਤੇ ਭਾਣੇ ਢੋ ਕੇ ਮੈਨੂੰ ਪਾਣੀ ਪਿਆਉਂਦੀ ਆ, ਤੇ ਇੱਕ ਦਿਨ ਔਰਤ ਦੇ ਸੁੱਤੇ ਔਰਤ ਸੁੱਤੇ ਪਏ ਪਤੀ ਨੂੰ ਜਗਾਇਆ, ਕਹਿੰਦੀ ਮੈਂ ਪਾਣੀ ਭਰਨ ਚੱਲੀ ਆ, ਜਦ ਮੈਂ ਢੋਲ ਢਮਕ ਸੁਣੇ ਨਾ, ਤੂੰ ਸਮਝੀ ਕਿ ਪਹਿਲਾਂ ਜਿਹੜਾ ਢੋਲ ਦੀ ਆਵਾਜ਼ ਆਈ ਆ, ਤੂੰ ਮੈਂ ਡੋਲ ਜਿਹੜਾ ਪਾਣੀ ਸੁੱਟਣ ਲਈ ਨਾ ਲੱਜ ਜਿਹੜੀ ਵਧੀ ਆ ਖੂਹ ਦੇ ਵਿੱਚ, ਉਹ ਲਿਖਿਆ ਚਾਰ ਨੰਬਰ ਅਰਥ ਵੇਖੋ ਤਾਂ ਲਿਖਿਆ ਜੇ, ਲੱਜ ਸੁੱਟੀ ਖੂਹ ਦੇ ਵਿੱਚ, ਤੇ ਆਵਾਜ਼ ਆਉਣੀ ਸਮਝ ਵੀ ਢੋਲ ਦਾ ਡਗਾ ਵੱਜਿਆ। ਹਾਂਜੀ, ਤੇ ਅੱਗੇ ਸੁਣੋ ਜਰਾ, ਜੇ ਦੂਜੀ ਆਵਾਜ਼ ਆਈ ਤਾਂ ਸਮਝ ਮੈਂ ਢੋਲ ਕੱਢ ਲਿਆ ਵਿੱਚੋਂ, ਢੋਲ ਦੀ ਡੱਗੀ ਦੀ ਆਵਾਜ਼ ਆ ਗਈ, ਸਮਝ ਮੈਂ ਪਾਣੀ ਦੀ ਬਾਲਟੀ ਕੱਢ ਲਈ ਵਿੱਚੋਂ। ਤਹਿਕ ਲਾਹੌਰੀ ਰਾਏ ਭਨਿਜ ਜਾਂ ਸੰਗ ਤ੍ਰਿਆ ਕੋ ਹੇਤ ਕਿਹਜਾ, ਬੜਾ ਖੁਸ਼ ਹੋਇਆ ਉਹਨੂੰ, ਬੜਾ ਪਿਆਰ ਜਿਹਾ ਆ ਗਿਆ ਨਾਲ ਉਹਦੇ, ਲਓ ਤੁਸੀਂ ਕੋ ਤੁਰੰਤ ਮੰਗਾਏ, ਉਹਨੇ ਆਪਣਾ ਯਾਰ ਮੰਗਾ ਲਿਆ, ਭੋਗ ਕੀ ਆਇਆ ਤਰੋ ਚੁੱਪ ਜਾਏ। ਲਓ ਸੁਣ ਲਓ ਇਹ 'ਚ ਕਿਹੜੀ ਅਗਲੀ ਗੱਲ ਮਿਲੀ, ਯਾਰ ਨੇ ਪਹਿਲਾਂ ਧੱਕਾ ਲਾਇਆ ਕੀ ਉਹ ਭੋਗ ਆ ਤਰੋ ਚੁੱਪ ਜਾਏ, ਹੈਂਜੀ, ਤਗੜਾ ਨੇ ਢੋਲ ਵਜਾ ਦਿੱਤਾ। ਦੱਸੋ ਇਹ ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਾਣੀ ਆ, ਮੈਂ ਡੰਗਰਾਂ ਦੇ ਅੰਦਰ ਵਿਖੇ ਪੜ੍ਹਨੇ ਆ ਜੇ, ਮੈਨੂੰ ਛੇਕ ਦੋ ਜਿਹੜੇ ਪੰਜ ਦੋ ਛੇਕਣਾ ਜੇ, ਜਿੱਦਾਂ ਉਹਦੇ ਮਗਰ ਪਏ ਜੇ ਉਦੋਂ ਵਾਲੇ ਸੁਖਬੀਰ ਸਿੰਘ ਜੀ ਦੇ, ਉਹਨੇ ਵਿਚਾਰੇ ਹੁਣ ਕੌਮ ਦੇ ਭਲੇ ਦੀ ਗੱਲ ਕੀਤੀ ਤੇ ਉਹਨੂੰ ਸੱਦਣ ਲੱਗ ਪਏ, ਜਿਹੜਾ ਕੌਮ ਦੇ ਭਲੇ ਦੀ ਗੱਲ ਕਰੇਗਾ ਨਾ, ਇਹ ਜਥੇਦਾਰ ਵਦਾਲਤੀ ਨੇ ਨਾ ਇੱਕ ਸ਼ਾਨਾ ਰੱਖਿਆ ਸਾਰੇ ਇਕੱਠੇ ਕਰ ਦੇਣੇ ਉੱਥੇ। ਇਹ ਪ੍ਰਕਾਸ਼ ਸਿੰਘ ਬਾਦਲ ਜੇ ਸੁਣਦਾ ਤੇ ਵੇਖ ਲਾ ਵੀ ਆ, ਤੂੰ ਕਹਿੰਦਾ ਵੀ ਉਦੋਂ ਗਾਲ ਨੂੰ ਛੇਕ ਦਿਓ, ਬਾਦਲ ਸਾਹਿਬ ਆ ਵੇਖ ਲਓ, ਸੁਣ ਲਓ, ਆਪਣੇ ਬੱਚਿਆਂ ਨੂੰ ਪੜ੍ਹਾਓ, ਪੋਤਰੀਆਂ ਨੂੰ ਪੜ੍ਹਾ ਕੇ ਵੇਖਾਂ ਕੀ ਪੜ੍ਹਦੀ, ਤੇਰੇ ਸਿਰ ਡੰਡੇ ਦਾ ਮਾਰਨਗੇ ਤਾਂ ਗੱਲ ਕਹਿਣੀ ਮੈਨੂੰ। ਅੱਛਾ ਯਾਰ ਨੇ ਜਦ ਪਹਿਲਾਂ ਧੱਕਾ ਲਾਇਆ ਤਾਂ ਰਾਣੀ ਨੇ ਢੋਲ ਵਜਾ ਦਿੱਤਾ, ਲਓ ਸੁਣ ਲਓ, ਕਾਂਵਰ ਵਾਲੀ ਪੈ ਗਈ ਹੋਣੀਆਂ, ਨਿਆਣੇ ਨਾ ਉੱਠੇ ਹੋਣਗੇ ਗੁਆਂਢੀਆਂ ਦੇ, ਢੋਲ ਡੰਡਾ ਵੱਜਿਆ, ਜਦ ਉਸਨੇ ਭੱਗ ਚੋਂ ਲਿੰਕ ਕੱਢਿਆ, ਹਾਏ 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 ਮਰ ਜਾ ਮੇਰੀ ਜਵਾਨ ਸੜ ਜਾ, ਜਿਹੜਾ ਗੰਦ ਬੋਲ ਦਿੱਤੀ, ਫਿਰ ਕਰਾਂ ਕੀ, ਕਹਿੰਦੇ ਨੇ ਗੁਰੂ ਗੋਬਿੰਦ ਸਿੰਘ ਦੀ ਬਾਣੀ ਆ, ਨਾ ਦੱਸਾਂ ਤੇ ਲੋਕ ਕਿੱਦਾਂ ਜਾਗਰਤ ਹੋਣਗੇ। ਜਦ ਉਸਨੇ ਭੱਗ ਵਿੱਚੋਂ ਲਿੰਕ ਕੱਢਿਆ ਤਾਂ ਫਿਰ ਢੋਲ ਦਾ ਧਮਾਕਾ ਹੋ ਗਿਆ, ਪ੍ਰਥਮ ਜਾਗ ਜਬ ਧੱਕਾ ਲਗਾਇਓ, ਹੋਏ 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 ਤੇਰਾ ਬੇੜਾ ਗਰਕ ਹੋ ਜਾਏ ਜਹਿਦਾਰ ਬਦੰਤੀ, ਮੈਂ ਤੁਹਾਨੂੰ ਦੱਸਦੀ ਉਤਰਾਈਆਂ ਦਾ ਨਿਆਣਾ ਤੇਰਾ ਹੋਇਆ ਕੋਈ ਨੀ, ਪਤਾ ਲੱਗਾ ਮੈਨੂੰ ਅੱਗੇ, ਜਬ ਰਾਣੀ ਨੇ ਢੋਲ ਵਜਾਇਓ, ਫਿਰ ਰਾਣੀ ਨੇ ਢੋਲ ਵਜਾ ਦਿੱਤਾ, ਜਬ ਤੇ ਲਿੰਗ ਸੋ ਭੱਗ ਤੇ ਕਾਢਾ, ਓਏ ਹੋਏ ਹੋਏ ਕੀ ਸੁਣਨਗੇ ਨਿਆਣੇ ਜਦੋਂ ਆਖਣਗੇ ਇਹ ਸਾਡੇ ਪਿਓ ਨੇ ਇਹ ਸੁਣਾਉਂਦਾ ਰਿਹਾ ਲੋਕਾਂ ਨੂੰ, ਕਹਿ ਲਓ ਮੈਨੂੰ ਕਿਹੜਾ ਕਿ ਟਾਈਮ ਦੇ ਡੇ ਤੁਸੀਂ ਜਿਹੜਾ ਬਦਾਤੀ ਉੱਥੇ ਸਟੇਜ 'ਤੇ, ਜਬ ਤੇ ਲਿੰਗ ਸੋ ਭੱਗ ਤੇ ਕਾਢਾ ਤ੍ਰਿਆ ਦੀਆ ਢੋਲ ਧਮਾਕਾ ਗਾਂਢਾ, ਓਏ ਹੋਏ ਹੋਏ ਜਦੋਂ ਉਹਨੇ ਫਿਰ ਕੱਢਿਆ ਨਾ ਲਿੰਗ ਤੇ ਫਿਰ ਢੋਲ ਦਾ ਡੱਗਾ ਮਾਰਿਆ, ਠਾ ਠਾ ਦਮ ਦਮ ਹੋਈ, ਤਾਂ ਰਾਜੇ ਭਾਂਤ ਵਿਚਾਰੀ ਉਹਨੇ ਸੋਚ ਵਿਚਾਰੀ ਡੋਰਕੂਬ ਤੇ ਨਾਰ ਨਕਾਰੀ, ਉਹਨੇ ਰਾਜੇ ਸੋਚਿਆ ਵੀ ਹੁਣ ਨੇ ਪਾਣੀ ਭਰ ਲਿਆ, ਰਾਜਾ ਬੜਾ ਪ੍ਰਸੰਨ ਹੋਇਆ, ਤਿੰਨ ਤ੍ਰਿਆ ਭੋਗ ਯਾਰ ਸੋ ਕੀਨਾ, ਉਹਨੇ ਆਪਣਾ ਯਾਰ ਭੋਗ ਲਿਆ, ਰਾਜਾ ਸੁਣਤ ਦਮਾਮੋ ਦੀਨਾ, ਰਾਜਾ ਕਹਿੰਦਾ ਬੜੇ ਡੱਗੇ ਲੱਗਣ ਡੇ ਢੋਲ ਤੇ, ਪਾਣੀ ਵਾਹਵਾ ਭਰਨ ਡਈ ਆ, ਇਹ ਰਾਜੇ ਨੂੰ ਵੇਖ ਲੈਣਾ ਜਿਹੜਾ ਸੱਤ ਹੋਣ ਡਿਆ ਜੇ ਰਾਜੇ ਦੇ ਨਾਲ, ਪਰ ਯਾਰ ਸੌ ਭੋਗ ਕਮਾਇਆ, ਉਹਨੇ 100 ਵਾਰੀ ਭੋਗ ਕੀਤਾ, ਤੇਰਾ ਭਲਾ ਹੋ ਜੇ, ਬੱਲੇ ਉਹ ਨਿਹੰਗ ਸਿੰਘਾਂ ਤੂੰ ਕਹਿਣ ਡਿਆ ਬਾਹਰੋਂ ਲਿਆਉਣ ਡੇ, ਮੈਂ ਪਿੰਡੋਂ ਹੀ ਕਰੀ ਜਾਂਦਾ ਬੈਠਾ, ਬਹੁਤ ਢੋਲ ਧਮਾਕ ਸੁਣਾਇਓ, ਬੜਾ ਢੋਲ ਦਾ ਡੱਗਾ ਵੱਜਿਆ, ਡੱਗਾ ਜਾਵੇ ਵੱਜਣਾ ਸੀ, ਬਗਾਨੇ ਬੰਨਦਾ ਜਨਾਨੀ ਆਈ ਰਾਜੇ ਦੀ, ਭੂਪ ਕ੍ਰਿਆ ਕਬੂ ਨਾ ਵਿਚਾਰੀ, ਕਹਾ ਚਰਿੱਤਰ ਕਿਹਾ ਇਮਨਾਰੀ, ਰਾਜੇ ਨੂੰ ਪਤਾ ਹੀ ਨਾ ਲੱਗਾ ਦੁਰ ਫਿਟੇ ਮੂੰਹ ਤੁਹਾਡੇ ਸਾਹਿਤ ਲਿਖਣ ਦਾ, ਕਹਿੰਦੇ ਗੁਰੂ ਗੋਬਿੰਦ ਦੀ ਬਾਣੀ ਆ, ਹੈ ਕੋ ਮਨ 'ਚ ਗੱਲ ਆਉਂਦੀ, ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਪੜਿਆ ਠੰਡ ਪੈਂਦੀ ਆ, ਆਹ ਠਾ ਪੜਿਆ ਤੇ ਮਨ ਨੂੰ ਦੁੱਖ ਉਪਜਣ ਡਿਆ, ਵੀ ਇਹ ਕੀ ਅੱਗ ਲੱਗਦੀ ਜਾਣ ਡਈ ਆ, ਵੀ ਇਹ ਕੀ ਦੱਸ ਤੁਹਾਡਾ ਭਲਾ ਜੇ, ਮੈਨੂੰ ਸ਼ਰਮ ਆਉਂਦੀ ਆ ਵੀ ਕੱਲ੍ਹ ਨੂੰ ਆ ਕੌਮ ਦੇ ਨਿਆਣੇ ਧੀਆਂ ਭੈਣਾਂ 'ਚ ਪੜ੍ਹ ਲੈਣਗੀਆਂ, ਜੇ ਨਿਹੰਗੋ ਤੁਹਾਡੇ ਮਗਰ ਘੋੜਨੇ ਲੈ ਕੇ ਨਾ ਚੜ੍ਹ ਜਾਣਗੇ ਤਾਂ ਨੀਵੇਂ ਸੰਭਾਲ ਲਿਓ, ਹੱਦ ਹੋ ਗਈ ਆ, ਇਹ ਕਹਿੰਦੇ ਗੁਰੂ ਗੋਬਿੰਦ ਸਿੰਘ ਦੀ ਬਾਣੀ ਆ, ਉਹੀ ਤੇ ਕਹਿੰਦੇ ਕਿੰਤੂ ਹੋਣ ਡੇ ਨੇ, ਨਾ ਖਲੋਤਾ ਅੱਜ ਤੁਹਾਡੇ ਆ ਸੁੱਚਾ ਸਿੰਘ ਉਹਦੀ ਸਰਬਜੋਤ ਸਿੰਘ ਬੇਦੀ ਜਿਹੜਾ ਕਹਿੰਦਾ ਬਾਬੇ ਗੁਰੂ ਨਾਨਕ ਦਾ ਪੁੱਤਰ ਆ, ਉਹ ਜਾਇਦਾ ਆਪਣਾ ਬੇਦੀ, ਇਹ ਸੁਣਾਓਗੇ ਕੌਮ ਦੇ ਬੱਚਿਆਂ ਨੂੰ, ਇਹ ਬੱਚੇ ਕੀ ਸਿੱਖਣਗੇ, ਤੁਹਾਡੀ ਕੀ ਸਿੱਖਿਆ ਲੈਣਗੇ, ਪਰ ਤੁਹਾਨੂੰ ਕੀ ਲੱਗੇ, ਤੁਹਾਨੂੰ ਤਾਂ ਗੱਫਾ ਮਿਲਿਆ ਦਿੱਲੀਓ, ਵੀ ਇਹ ਗ੍ਰੰਥ ਦੀ ਪ੍ਰਕਾਸ਼ਿਤ ਕਰੋ, ਤੁਹਾਨੂੰ ਕੀ ਲੱਗੇ, ਤੁਸੀਂ ਤਾਂ ਗੱਫੇ ਲੈ ਕੇ ਕਾਰਾਂ ਲੈ ਲਈਆਂ, ਨਵੀਆਂ ਕੋਠੀਆਂ ਪਾ ਲਈਆਂ, ਦਿੱਲੀ ਬੰਗਲੇ ਬਣਾ ਲਏ, ਤੁਹਾਨੂੰ ਕੀ ਲੱਗੇ, ਜੋ ਮਰਜ਼ੀ ਕੌਮ ਪਵੇ ਠੱਡੇ ਖੂਹ 'ਚ, ਤੁਹਾਡੀਆਂ ਵੋਟਾਂ ਤੁਹਾਡੀਆਂ ਕੁਰਸੀਆਂ ਕੈਮਰਾ ਨੇ ਰਹਿਣੀਆਂ ਚਾਹੀਦੀਆਂ ਨੇ। ਅੱਛਾ, ਭੂਪ ਕੀ ਆ ਕਬੂ ਨਾ ਵਿਚਾਰੀ, ਉਹ ਰਾਜੇ ਵਿਚਾਰੇ ਨੂੰ ਪਤਾ ਨਹੀਂ ਲੱਗਾ ਉਹ ਜਨਾਨੀ ਕੀ ਚਰਿੱਤਰ ਕਰ ਗਈ, ਉਹਦੀ ਇਹ ਲੋ ਚਰਿੱਤਰ ਧੀਆਂ ਭੈਣਾਂ, ਜੋ ਧੀਆਂ ਭੈਣਾਂ ਪੜ੍ਹਨਗੀਆਂ ਕੀ ਆਖਣਗੀਆਂ, ਇਹ ਜਿਹੜੇ ਸਿੱਖ ਧਰਮ ਦੇ ਵੱਡੇ ਪੁਜਾਰੀ ਸੰਤ ਬ੍ਰਹਮ ਗਿਆਨੀ, ਇਹ ਧਾਰਮਿਕ ਆਪਣੇ ਆਪ ਨੂੰ ਅਖਾਉਣ ਵਾਲੇ, ਇਹ ਜਥੇਬੰਦੀਆਂ ਡੇਰਿਆਂ ਵਾਲੇ ਬਾਬੇ ਦੇਹਧਾਰੀ ਗੁਰੂ ਬਣੇ ਫਿਰਦੇ ਨੇ ਸਿਆਸੀ ਲੋਕ, ਇਹ ਕੀ ਸਿੱਖਿਆ ਦੇਣ ਡੇ ਨੇ, ਦਸਮ ਗ੍ਰੰਥ ਕਿਸੇ ਦੇਖਿਆ ਵੀ ਨਹੀਂ ਹੋਣਾ, ਮੇਰਾ ਖਿਆਲ ਸੁਣਿਆ ਵੀ ਨਹੀਂ ਹੋਣਾ। ਹਾਂਜੀ, ਦਸਮ ਗ੍ਰੰਥ ਗੁਰੂ ਗੋਬਿੰਦ ਸਿੰਘ ਦੀ ਬਾਣੀ ਮੰਨਦੇ ਨੇ ਕਿ ਗੁਰੂ ਜੀ ਨੇ ਇਹ ਲੱਚਰ ਕਾਵਿ ਸਾਧ ਲਿਖਣਾ ਸੀ, ਉਹ ਤੁਹਾਡਾ ਭਲਾ ਹੋ ਜੇ, ਉਹ ਹੀਰੇ ਦਾ ਖਜ਼ਾਨਾ ਛੱਡ ਕੇ ਗੁਰੂ ਗ੍ਰੰਥ ਸਾਹਿਬ ਦਾ ਚੱਕਰ ਨੂੰ ਦੋ ਟੁੱਬੀਆਂ ਮਾਰਦੇ, ਚੱਕਰ 'ਚੋਂ ਲਿਬੜੋਗੇ ਸੂਰ ਵਾਂਗੂ, ਕੀ ਕਰਨ ਡੇ ਹੋ, ਜੇ ਤਾਂ ਸੋਚੋ ਕੁਝ।
ਪ੍ਰਿੰਸੀਪਲ ਅਮਰਜੀਤ ਸਰ ਤੂੰ ਵੀ ਸੋਚ ਲਾ ਭਾਈ, ਤੂੰ ਵੀ ਕਿਹਾ ਪੈਸੇ ਪੂਸੇ ਦੇ ਕੇ ਲੱਗਾ ਰੋਣੀ ਕਮੇਟੀ, ਤੂੰ ਵੀ ਉੱਦਾਂ ਲੱਗਾ ਆ। ਅੱਗੇ ਸੁਣ ਲਾ ਕੀ ਕਹਿੰਦਾ ਤੇਰਾ ਗ੍ਰੰਥ, ਦਸੋ ਗ੍ਰੰਥ। ਅੱਛਾ ਤੇਰਾ ਭਲਾ ਹੋ ਜੇ। ਅੱਗੇ ਮੈਂ ਤੈਨੂੰ ਹੋਰ ਦੂਜੇ ਦੇ ਅਰਥ ਸੁਣਾਉਂਦਾ, ਮੇਰੇ ਕੋਲ ਬੜੇ ਚਰਿੱਤਰ ਨੇ, ਮੈਂ ਪੜ੍ਹ ਪੜ੍ਹ ਕੇ ਥੱਕ ਗਿਆ, ਮੇਰੇ ਤੋਂ ਰਾਤ ਨੀਂਦ ਨਹੀਂ ਆਉਂਦੀ ਵੀ ਇਹ ਕੌਮ ਦੇ ਕਰਿੰਦੇ ਕਰਨ ਕੀ ਲੱਗੇ ਨੇ। ਤੁਹਾਡਾ ਭਲਾ ਹੋ ਜੇ। ਇਹ ਬੰਦੇ ਦਾ ਨਾਮ ਪੜ੍ਹਾ ਡਾਕਟਰ ਗਿਆਨੀ ਸ਼ੇਰ ਸਿੰਘ ਅੰਬਾਲਾ, ਇਹ ਗ੍ਰੰਥੀ ਦੇ ਇਹ ਕਹਿੰਦਾ ਵੀ ਜਿਹੜਾ ਗ੍ਰੰਥ ਹੈ ਦਸਵੇਂ ਪਾਤਸ਼ਾਹ ਦਾ, ਤੇ ਕਿੰਤੂ ਨੀ ਕਰਨਾ, ਬਾਹਰੋਂ ਹਮਲੇ ਹੋਣ ਡੇ, ਹਮਲਾ ਤੂੰ ਕਰਨ ਡਿਆ, ਤੇਰਾ ਭਲਾ ਹੋ ਰੇ ਭਲਿਆ। ਸਮਾਂ ਆ ਗਿਆ ਹੈ ਕਿ ਅੱਜ ਸਾਡੇ ਅੰਦਰ ਅਨੇਕਾਂ ਹੀ ਰਾਮ ਰਾਏ ਪੈਦਾ ਹੋ ਗਏ ਨੇ। ਅੱਜ ਉਹ ਲੋਕ ਜਿਨ੍ਹਾਂ ਨੂੰ ਗੁਰਮਤ ਦੀ ਏ ਬੀ ਸੀ ਵੀ ਨਹੀਂ ਪਤਾ, ਊੜਾ ਐੜਾ ਵੀ ਗੁਰਬਾਣੀ ਦੇ ਬਾਰੇ ਨਹੀਂ ਜਾਣਦੇ, ਗੁਰਬਾਣੀ ਬਾਰੇ ਵੱਡੇ ਵੱਡੇ ਥੀਸਿਸ ਲਿਖ ਕੇ ਪੀ ਐੱਚ ਡੀ ਅਤੇ ਡੀ ਲਿਟ ਦੀਆਂ ਡਿਗਰੀਆਂ ਪ੍ਰਾਪਤ ਕਰਨ ਵਾਸਤੇ, ਝੂਠੀ ਸ਼ੋਹਰਤ ਪ੍ਰਾਪਤ ਕਰਨ ਵਾਸਤੇ ਗੁਰੂ ਬਾਣੀ 'ਤੇ ਸ਼ੰਕੇ ਕਰ ਰਹੇ ਨੇ। ਕੁਝ ਐਸੀਆਂ ਤਾਕਤਾਂ ਜਿਹੜੀਆਂ ਪੰਥ ਨੂੰ ਠੇਸ ਪਹੁੰਚਾਉਣਾ ਚਾਹੁੰਦੀਆਂ ਨੇ, ਗੁਰੂ ਪੰਥ ਅਤੇ ਗ੍ਰੰਥ ਨੂੰ ਬਰਦਾਸ਼ਤ ਨਹੀਂ ਕਰਦੀਆਂ, ਉਹ ਉਹਨਾਂ ਦੀ ਪਿੱਠ 'ਤੇ ਖੜੀਆਂ ਨੇ। ਖਾਲਸਾ ਜੀ, ਸਾਨੂੰ ਆਪਣੇ ਵਿਰਸੇ ਦੀ ਆਪ ਪਛਾਣ ਕਰਨੀ ਪਵੇਗੀ। ਭਾਵੇਂ ਅੱਜ ਪੰਜੇ ਹੀ ਮੁੱਦਿਆਂ 'ਤੇ ਵਿਚਾਰ ਹੋਣੀ ਹੈ, ਕੇਸਾਂ ਬਾਰੇ, ਪਤਤ ਪੁਣੇ ਬਾਰੇ, ਨਸ਼ਿਆਂ ਦੀ ਲਹਿਰ ਬਾਰੇ, ਪਰ ਖਾਲਸਾ ਜੀ ਸਭ ਤੋਂ ਵੱਡਾ ਮੁੱਦਾ ਹੈ ਗੁਰਬਾਣੀ ਦੀ ਮਹਾਨਤਾ। ਜੇ ਗੁਰਬਾਣੀ ਦੀ ਮਹਾਨਤਾ ਨੂੰ ਅਸੀਂ ਬਰਕਰਾਰ ਰੱਖਾਂਗੇ, ਗੁਰੂ ਗ੍ਰੰਥ ਸਾਹਿਬ ਜੀ, ਸ੍ਰੀ ਦਸਮ ਗ੍ਰੰਥ ਸਾਹਿਬ ਜੀ, ਭਾਈ ਗੁਰਦਾਸ ਜੀ ਦੀ ਬਾਣੀ, ਭਾਈ ਨੰਦ ਲਾਲ ਜੀ ਦੀ ਬਾਣੀ, ਇਹਨਾਂ ਗੱਲਾਂ ਦੇ ਉੱਤੇ ਜੇ ਕੋਈ ਕਿੰਤੂ ਪਰੰਤੂ ਕਰੇ ਤਾਂ ਉਹਦਾ ਜਵਾਬ ਦੇਣ ਲਈ ਤਿਆਰ ਬਰ ਤਿਆਰ ਰਹਾਂਗੇ ਅਤੇ ਖਾਲਸਾ ਪੰਥ ਚੜ੍ਹਦੀਆਂ ਕਲਾਂ ਵਿੱਚ ਰਹੇਗਾ। ਕੁਝ ਸਮਿਆਂ ਤੋਂ ਸ੍ਰੀ ਦਸਮ ਗ੍ਰੰਥ ਸਾਹਿਬ ਜੀ ਦੇ ਬਾਰੇ ਵੀ ਬੜੇ ਬੜੇ ਬੇਲੋੜੇ ਵਾਦ ਵਿਵਾਦ ਛੇੜੇ ਗਏ, ਔਰ ਭਾਵੇਂ ਸਾਧ ਸੰਗਤ ਜੀ ਸ੍ਰੀ ਅਕਾਲ ਤਖਤ ਸਾਹਿਬ ਜੀ ਨੇ ਪਾਬੰਦੀ ਵੀ ਲਾਈ ਕਿ ਕੋਈ ਵੀ ਗੁਰਬਾਣੀ 'ਤੇ ਕਿੰਤੂ ਪਰੰਤੂ ਨਾ ਕਰੇ, ਫਿਰ ਵੀ ਗੁੱਝੇ ਢੰਗ ਦੇ ਨਾਲ ਜੋ ਸੰਨ 1975 ਦੇ ਵਿੱਚ ਗਿਆਨੀ ਭਾਗ ਸਿੰਘ ਨੇ ਕਿਤਾਬ ਲਿਖੀ ਸੀ ਦਸਮ ਗ੍ਰੰਥ ਨਿਰਣੇ, ਔਰ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਿੰਘ ਸਾਹਿਬ ਗਿਆਨੀ ਸਾਧੂ ਸਿੰਘ ਜੀ ਭੌਰਾ ਨੇ ਉਸ ਕਿਤਾਬ 'ਤੇ ਪਾਬੰਦੀ ਲਾ ਕੇ ਕਿ ਕੋਈ ਗੁਰੂ ਨਾਨਕ ਨਾਮ ਲੇਵਾ ਸਿੱਖ ਇਸ ਕਿਤਾਬ ਨੂੰ ਨਹੀਂ ਪੜ੍ਹੇਗਾ ਔਰ ਨਾ ਹੀ ਛਾਪੇਗਾ। ਲਗਭਗ 25 ਸਾਲ ਪਿੱਛੋਂ ਦਿੱਲੀ ਦੇ ਵਿੱਚ ਕਿਸੇ ਸੱਜਣ ਨੇ ਉਹ ਕਿਤਾਬ ਦੁਬਾਰਾ ਛਾਪ ਕੇ ਵੰਡਣ ਦੀ ਕੋਸ਼ਿਸ਼ ਕੀਤੀ ਗਈ। ਯਾਨੀ ਕਿ ਇੱਕ ਪਾਸੇ ਆਪਣੇ ਆਪ ਨੂੰ ਅਸੀਂ ਅਕਾਲ ਤਖਤ ਦਾ ਮੁਦਈ ਕਹਾਉਂਦੇ ਹਾਂ, ਦੂਜੇ ਪਾਸੇ ਆਪ ਹੀ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਦੀ ਉਲੰਘਣਾ ਕਰਦੇ ਹਾਂ। ਜਿਹੜੀ ਗੱਲ ਗੁਰੂ ਦੀ, ਗੁਰਬਾਣੀ ਦੀ ਜਾਂ ਅਕਾਲ ਤਖਤ ਦੀ ਸਾਨੂੰ ਚੰਗੀ ਲੱਗੇ ਉਹ ਅਸੀਂ ਕਬੂਲ ਕਰ ਲੈਂਦੇ ਹਾਂ, ਅਤੇ ਜਿਹੜੀ ਗੱਲ ਚੰਗੀ ਨਾ ਲੱਗੇ ਕਹਿੰਦੇ ਇਹ ਤਾਂ ਕਿਸੇ ਕਵੀ ਦੀ ਮਿਲਾਈ ਹੋਈ ਹੈ। ਸਾਡੇ ਮਹਾਤਮਾ ਮਹਾਂਪੁਰਸ਼ ਉਸਤਾਦ ਜੀ ਕਿਹਾ ਕਰਦੇ ਸਨ, ਉਹ ਕਹਿੰਦੇ ਇਹ ਤਾਂ ਉਹ ਗੱਲ ਹੋ ਗਈ ਅਖੇ ਜੀ ਅੱਧੀ ਮੁਰਗੀ ਅਤੇ ਆਂਡੇ ਵਾਸਤੇ ਹੈ ਅਤੇ ਅੱਧੀ ਮੁਰਗੀ ਸਬਜ਼ੀ ਵਾਸਤੇ ਹੈ। ਸਾਧ ਸੰਗਤ ਜੀ ਜਿਹੜੀ ਬਾਣੀ ਇਹਨਾਂ ਗੁਰਮੁਖਾਂ ਨੂੰ ਸਮਝ ਨਹੀਂ ਆਉਂਦੀ ਇਹ ਕਹਿ ਦਿੰਦੇ ਨੇ ਇਹ ਕਲਗੀਧਰ ਪਾਤਸ਼ਾਹ ਦੀ ਬਾਣੀ ਨਹੀਂ। ਇਹੋ ਜਿਹੇ ਸ਼ੰਕੇ ਜਿਹੜੇ ਸਮੇਂ ਦੇ ਅਨੁਸਾਰ ਉੱਠਦੇ ਰਹੇ ਉਹ ਸਾਨੂੰ ਨੁਕਸਾਨ ਪਹੁੰਚਾ ਰਹੇ ਨੇ। ਸ਼੍ਰੀਮਾਨ ਸੰਤ ਗਿਆਨੀ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਕੋਲੋਂ ਕਿਸੇ ਸੱਜਣ ਨੇ ਪੁੱਛਿਆ ਸੀ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਿੱਚ ਕਿ ਸੰਤ ਜੀ ਇਹ ਦਸਮ ਗ੍ਰੰਥ ਦੇ ਬਾਰੇ ਤੁਹਾਡਾ ਕੀ ਵਿਚਾਰ ਹੈ? ਉਹਨਾਂ ਨੇ ਆਖਿਆ ਵਿਚਾਰ ਤਾਂ ਇਹ ਹੈ ਵੀ ਜਿਹੜਾ ਇਹ ਗ੍ਰੰਥ ਹੈ ਨਾ ਇਹ ਸੂਰਮਿਆਂ ਬਹਾਦਰਾਂ ਯੋਧਿਆਂ ਦਾ ਗ੍ਰੰਥ ਹੈ ਅਤੇ ਇਹਦੀ ਸਾਰ ਕਾਇਰ ਬੁੱਝ ਦਿਲ ਡਰਪੋਕ ਬੰਦੇ ਨਹੀਂ ਜਾਣ ਸਕਦੇ। ਖਾਲਸਾ ਜੀ ਅੱਜ ਇਹ ਜਿੱਥੇ ਪਹਿਲਾਂ ਦਸਮ 'ਤੇ ਸ਼ੰਕੇ ਹੁੰਦੇ ਸੀਗੇ ਹੁਣ ਗੁਰੂ ਗ੍ਰੰਥ ਸਾਹਿਬ ਜੀ 'ਤੇ ਵੀ ਖੜ੍ਹੇ ਕਰ ਦਿੱਤੇ ਗਏ ਕਿੰਤੂ ਪਰੰਤੂ, ਬਹੁਤ ਸਾਰੇ ਥੀਸਿਸ ਲਿਖੇ ਗਏ ਨੇ, ਕੁਝ ਦਬਾ ਕੇ ਰੱਖੇ ਹੋਏ ਨੇ, ਸਮਾਂ ਪਾ ਕੇ ਉਹਨਾਂ ਨੂੰ ਪ੍ਰਗਟ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ। ਭਾਈ ਸਾਹਿਬ ਭਾਈ ਗੁਰਦਾਸ ਜੀ ਵਰਗੀਆਂ ਮਹਾਨ ਹਸਤੀਆਂ 'ਤੇ ਵੀ ਕਿੰਤੂ ਪਰੰਤੂ, ਭਾਈ ਸਾਹਿਬ ਭਾਈ ਨੰਦ ਲਾਲ ਜੀ ਵਰਗੀਆਂ ਮਹਾਨ ਮਹਾਂਪੁਰਸ਼ਾਂ 'ਤੇ ਵੀ ਸ਼ੰਕੇ। ਸਾਧ ਸੰਗਤ ਜੀ ਇਹੋ ਜਿਹੀਆਂ ਸਾਜ਼ਿਸ਼ਾਂ ਜਦੋਂ ਖਾਲਸਾ ਪੰਥ ਨਾਲ ਹੋ ਰਹੀਆਂ ਨੇ ਉਸ ਵੇਲੇ ਸਾਨੂੰ ਕੀ ਕਰਨਾ ਚਾਹੀਦਾ? ਭਾਈ ਸਾਹਿਬ ਆਪਣੀ ਬਾਣੀ ਵਿੱਚ ਇੱਕ ਬੜਾ ਕਮਾਲ ਦਾ ਬਚਨ ਕਹਿੰਦੇ ਨੇ ਭਾਈ ਗੁਰਦਾਸ ਜੀ, ਉਹ ਕਹਿੰਦੇ ਜੈਸੇ ਅਨੁਚਰ ਨਰਪਤ ਕੀ ਪਛਾਣਾ ਭਾਖਾ, ਨੌਕਰ ਗੁਲਾਮ ਸੇਵਕ ਸਿਆਣਾ
ਉਹੀ ਸਮਝਿਆ ਜਾਏਗਾ ਜਿਹੜਾ ਆਪਣੇ ਰਾਜੇ ਦੇ ਆਪਣੇ ਮਾਲਕ ਦੇ ਮੂੰਹ ਤੋਂ ਨਿਕਲਿਆ ਹੋਇਆ ਅੱਧਾ ਬਚਨ ਪਛਾਣ ਲਵੇ ਕਿ ਮੇਰਾ ਮਾਲਕ ਕੀ ਇਸ਼ਾਰਾ ਕਰ ਰਿਹਾ। ਸਾਧ ਸੰਗਤ ਜੀ, ਅਸੀਂ ਗੁਰੂ ਕੀ ਬਾਣੀ ਨੂੰ ਪਛਾਣਨ ਤੋਂ ਆਕੀ ਹੋ ਗਏ ਹਾਂ। ਬਾਣੀ ਦੀ ਖੋਜ ਨਹੀਂ, ਬਾਣੀ ਦਾ ਅਭਿਆਸ ਨਹੀਂ। ਜਦੋਂ ਸਾਨੂੰ ਗੁਰਬਾਣੀ ਦਾ ਅਭਿਆਸ ਹੀ ਨਹੀਂ ਹੈ, ਗੁਰਮਤਿ ਦੀ ਸੋਝ ਹੀ ਨਹੀਂ। ਮੇਰੇ ਕੋਲ ਪਿੱਛੇ ਕਈ ਗੁਰਮੁਖ ਪਿਆਰੇ ਆਉਂਦੇ ਰਹਿੰਦੇ ਆ, ਜਿਹੜੇ ਕਹਿੰਦੇ ਜੀ ਅਸੀਂ ਕਾਲਾ ਅਫਗਾਨਾਂ ਦੀਆਂ ਸਾਰੀਆਂ ਪੁਸਤਕਾਂ ਪੜ੍ਹੀਆਂ। ਅਤੇ ਜਦੋਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪਾਠ ਕੀਤਾ, ਕਹਿੰਦੇ ਜੀ ਉਹਦਾ ਤਾਂ ਸਾਨੂੰ ਟਾਈਮ ਹੀ ਨਹੀਂ ਮਿਲਿਆ। ਸਾਧ ਸੰਗਤ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਪੜ੍ਹੀ ਨਹੀਂ, ਸੁਣੀ ਨਹੀਂ, ਸਮਝੀ ਨਹੀਂ, ਸੇਵਾ ਸਿਮਰਨ ਅਭਿਆਸ ਕੋਈ ਨਹੀਂ ਕੀਤਾ। ਮਹਾਰਾਜ ਕਹਿੰਦੇ ਹਰ ਜਸ ਸੁਣੈ ਨਾ ਹਰ ਗੁਣ ਗਾਵੈ ਹੈ, ਬਾਤਨ ਹੀ ਅਸਮਾਨ ਗਿਰਾਵੈ ਹੈ, ਐਸੇ ਲੋਗਨ ਸਿਉਂ ਕਿਆ ਕਹੀਐ, ਜੋ ਪ੍ਰਭ ਕੀਏ ਭਗਤ ਤੇ ਬਾਹਜ, ਤਿੰਨ ਤੇ ਸਦਾ ਡਰਾਨੇ ਰਹੀ ਹੈ। ਖਾਲਸਾ ਜੀ, ਸਾਨੂੰ ਅਨੇਕ ਪਾਸਿਆਂ ਤੋਂ ਸੁਚੇਤ ਹੋਣਾ ਪਵੇਗਾ। ਸੋ ਇਹ ਕਈ ਵਿਚਾਰਾਂ ਜਿਹੜੀਆਂ ਸਟੇਜ 'ਤੇ ਹੋਣੀਆਂ ਨੇ, ਉਹਨਾਂ ਵਿੱਚ ਇਹ ਫੈਸਲਾ ਵੀ ਆਪਾਂ ਕਰਨਾ ਹੈ ਵੀ ਹੋਰ ਕਈ ਮੁੱਦਿਆਂ 'ਤੇ ਪੰਥ ਦੇ ਵਿੱਚ ਮਤ ਭੇਦ ਹੋ ਸਕਦੇ ਨੇ, ਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ 'ਤੇ, ਦਸਮ ਦੀ ਬਾਣੀ 'ਤੇ, ਗੁਰੂ ਕੇ ਬਾਣੇ 'ਤੇ, ਸਾਧ ਸੰਗਤ ਜੀ ਭਾਈ ਗੁਰਦਾਸ ਜੀ ਦੀ ਬਾਣੀ 'ਤੇ ਕੋਈ ਸ਼ੰਕਾ ਕਿੰਤੂ ਪਰੰਤੂ ਨਹੀਂ ਹੋ ਸਕਦਾ। ਇਹ ਫੈਸਲਾ ਵੀ ਅੱਜ ਲਓਗੇ ਤਾਂ ਤੁਹਾਡਾ ਇਹ ਫੈਸਲਾ ਆਉਂਦੇ ਸਮੇਂ ਵਿੱਚ, ਭਵਿੱਖ ਵਿੱਚ ਖਾਲਸਾ ਪੰਥ ਨੂੰ ਜ਼ਿੰਦਾ ਰੱਖੇਗਾ, ਕਿਉਂਕਿ ਗ੍ਰੰਥ ਜ਼ਿੰਦਾ ਰਹੇਗਾ ਅਤੇ ਪੰਥ ਜ਼ਿੰਦਾ ਰਹੇਗਾ, ਜੇ ਪੰਥ ਜ਼ਿੰਦਾ ਰਹੇਗਾ ਅਤੇ ਗੁਰੂ ਗ੍ਰੰਥ ਜਿਹੜਾ ਗ੍ਰੰਥ ਹੈ ਦਸਵੇਂ ਪਾਤਸ਼ਾਹ ਦਾ, ਤੇ ਕਿੰਤੂ ਨਹੀਂ ਕਰਨਾ, ਬਾਹਰੋਂ ਹਮਲੇ ਹੋਣ ਡੇ, ਹਮਲਾ ਤੂੰ ਕਰਨ ਡਿਆ, ਤੇਰਾ ਭਲਾ ਹੋ ਰੇ ਭਲਿਆ, ਤੂੰ ਉਧਰੋਂ ਪੜ੍ਹ ਕੇ ਨਹੀਂ ਵੇਖਿਆ ਐਵੇਂ ਕਿਤੇ ਭੁਖਰੇ ਕਿੱਦਾਂ ਬਿਆਨ ਦੇਈ ਜਾਂਦੇ ਹੋ ਤੁਸੀਂ। ਉਹ ਇਹਨੂੰ ਪੜ੍ਹ ਕੇ ਵੇਖੋ ਗੁਰੂ ਗ੍ਰੰਥ ਸਾਹਿਬ ਦੀ ਕਿਸਮਟੀ ਤੇ, ਪੜ੍ਹ ਕੇ ਵੇਖੋ ਗੱਲ ਉਤਰਦੀ ਹੈ ਪੂਰੀ ਨਹੀਂ ਪੂਰੀ ਉਤਰਦੀ ਹੈ, ਪਰ ਵਗਾਹ ਕੇ ਮਾਰੋ। ਗਿਆਨੀ ਭਾਗ ਸਿੰਘ ਤੂੰ ਗੱਲ ਕਰ ਰਿਹਾ, ਭਾਗ ਸਿੰਘ ਦੇ ਜਨਮ ਨੇ 1973 ਜੇ ਗੱਲ ਨੂੰ ਕਿਆਲੀ ਕਰ ਛੱਡਿਆ ਵੀ ਗੁਰੂ ਗੋਬਿੰਦ ਦੀ ਬਾਣੀ ਨਹੀਂ, ਇਹ ਤੇ ਬੇੜਾ ਗਰਕ ਹੋ ਗਿਆ, ਮਸਕੀਨ ਦਾ ਮਰ ਗਿਆ, 14-17 ਸਾਲ ਹੋ ਗਏ ਨੇ, ਉਹਨੇ ਜਾਣ ਕੇ ਛੇਕਿਆ, ਉਹ ਤੈਨੂੰ ਅੰਦਰਲੀ ਗੱਲ ਦਾ ਨਹੀਂ ਪਤਾ ਕਿ ਮੇਰੇ ਕੋਲ ਟਾਈਮ ਹੈ ਨੀਗਾ, ਮੈਂ ਵਿਚਾਰਾ ਕਿਤੇ ਸੀੜੀ ਮੁੱਕ ਨਾ ਜਾਵੇ ਮਗਰੋਂ ਮੈਂ ਛੇਤੀ ਛੇਤੀ ਬੋਲਣ ਡਿਆਂ। ਉਹ ਇਹ ਭਾਗ ਸਿੰਘ ਵਿਚਾਰੇ ਨੂੰ ਛੇਕਣ ਦੇ ਛੇਕਣ ਦੇ ਬਾਅਦ ਤੁਸੀਂ ਕਾਲੇ ਫਗਾਨੇ ਨੂੰ ਛੇਕ ਦਿੱਤਾ, ਉਹ ਮੇਰੀ ਗੱਲ ਸੁਣੋ, ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ, ਉਹ ਇੱਕ ਸ਼ੇਰ ਨੇ ਬੱਚੇ ਨੂੰ ਜਨਮ ਦਿੱਤਾ, ਸ਼ੇਰ ਨੇ ਬੱਚੇ ਨੂੰ ਦਿੱਤਾ, ਬਾਬੇ ਨਾਨਕ ਨੇ ਸਿੱਖ ਧਰਮ ਨੂੰ ਜਨਮ ਦਿੱਤਾ। ਅਤੇ ਸਿੱਖ ਧਰਮ ਜਿਹੜਾ ਸੀ ਨਾ, ਗੱਲ ਸੁਣਨ ਵਾਲੀ ਜੀ, ਬਾਬਾ ਡਾਕਟਰ ਸ਼ੇਰ ਸਿੰਘ ਗੱਲ ਸੁਣਨ ਵਾਲੀ ਆ, ਬੁੱਢਾ ਹੋ ਗਿਆ ਬੰਦਾ ਕਰੇ ਕੀ ਹੁਣ। ਸ਼ੇਰ ਸਿੰਘ ਦੀ ਗੱਲ ਇਸ ਤਰ੍ਹਾਂ ਆ ਕਿ ਇੱਕ ਸ਼ੇਰ ਨੇ ਬੱਚੇ ਨੂੰ ਜਨਮ ਦਿੱਤਾ, ਅਤੇ ਜਿਹੜਾ ਸ਼ੇਰ ਦਾ ਬੱਚਾ ਨਾ, ਉਹ ਭੇਡਾਂ ਦੇ ਵਗ 'ਚ ਕਿਤੇ ਵਾਗੀ ਭੇਡਾਂ ਵਾਲੇ ਦੇ ਹੱਥ ਆ ਗਿਆ, ਅਤੇ ਉਹ ਭੇਡਾਂ ਵਾਲਾ ਜਿਹੜਾ ਵਾਗੀ ਨਾ, ਭੇਡਾਂ ਚਾਰ ਦਾ ਆਪਣੇ ਘਰ ਲੈ ਗਿਆ, ਅਤੇ ਉਹ ਬੱਚਾ ਭੇਡਾਂ ਦੇ ਵਿੱਚ ਵੱਡਾ ਹੋਇਆ, ਪ੍ਰਫੁੱਲਤ ਹੋਇਆ, ਅਤੇ ਉਹ ਭੇਡ ਦੇ ਬੱਚਿਆਂ ਵਾਂਗੀ ਮੈਂ ਕਰਿਆ ਕਰੇ, ਅਤੇ ਇੱਕ ਦਿਨ ਉਹਨੂੰ ਸ਼ੇਰ ਟਕਰਿਆ, ਬੱਬਰ ਸ਼ੇਰ, ਉਹ ਬੱਬਰ ਸ਼ੇਰ ਨੇ ਆਖਿਆ, ਉਹ ਤੂੰ ਤਾਂ ਆਪਣਾ ਆਪ ਗਵਾ ਬੈਠਾ ਭਰਿਆ, ਤੇਰੀ ਹੋਂਦ ਵੱਖਰੀ ਆ, ਤੂੰ ਤੇ ਸ਼ੇਰ ਦਾ ਪੁੱਤਰ ਆ, ਡਾਕਟਰ ਸ਼ੇਰ ਸਿੰਘ ਤੇਰਾ ਨਾਂ ਸ਼ੇਰ ਆ, ਤਾਂ ਮੈਨੂੰ ਗੱਲ ਚੇਤੇ ਆ ਕਿ ਗੱਲਾਂ ਮੈਨੂੰ ਬੜੀਆਂ ਆਉਂਦੀਆਂ ਨੇ, ਉਹ ਤਾਂ ਮੈਂ ਬੋਲਣੋਂ ਹਟ ਗਿਆ। ਚਲੋ ਅੱਛਾ, ਉਹ ਡਾਕਟਰ ਸ਼ੇਰ ਸਿੰਘ ਉਹ ਸ਼ੇਰ ਨੂੰ ਜਨਮ ਦਿੱਤਾ, ਸ਼ੇਰ ਨੇ ਆਖਿਆ ਤੂੰ ਤੇ ਸ਼ੇਰ ਦਾ ਪੁੱਤਰ ਆ, ਉਹਨੇ ਲਲਕਾਰ ਮਾਰੀ, ਉਹਨੇ ਆਖਿਆ ਅੱਗੋ ਸ਼ੇਰ ਦੇ ਪੁੱਤਰ ਲਲਕਾਰ ਮਾਰੀ, ਆਪਣੇ ਬਾਪ ਦੀ ਆਵਾਜ਼ ਨੂੰ ਪਛਾਣ ਲਿਆ, ਉਹਨੇ ਆਖਿਆ ਇਹ ਤੇ ਤੂੰ ਕਮਲਿਆ ਆਪਣਾ ਗਵਾ ਬੈਠਾ, ਤੇਰਾ ਖਜ਼ਾਨਾ ਕੀ ਆ, ਉਹ ਤੇਰਾ ਜਨਮ ਕਿੱਥੇ ਹੋਇਆ ਸੀ, ਤੂੰ ਸ਼ੇਰ ਸਾਂ, ਅਸਲ ਤੇਰਾ ਵਸ ਨਹੀਂ ਗਾ, ਸ਼ੇਰ ਸਿੰਘ ਅੰਬਾਲਾ ਸਾਹਿਬ ਵਾਲੇ ਉਹ ਤੁਹਾਡਾ ਵਸ ਨਹੀਂ ਹੈ, ਸਾਹਿਬ ਮੇਰੇ ਮੂੰਹ ਚੜ ਗਿਆ, ਇਸ ਕਹਿਣਾ ਨਹੀਂ ਚਾਹੀਦਾ, ਸ਼ੇਰ ਸਿੰਘ ਤੇਰਾ ਵਸ ਨਹੀਂ ਹੈ, ਤੂੰ ਸਿੱਖਾਂ ਦੇ ਘਰ ਜਨਮਿਆ ਸਾਂ, ਪਰ ਤੂੰ ਵਸ ਪੈ ਗਿਆ ਨਿਹੰਗਾਂ ਦੇ, ਅਤੇ ਨਿਹੰਗ ਜਿਹੜੇ ਦਸਵੇਂ ਗ੍ਰੰਥ ਨੂੰ ਪੜ੍ਹਦੇ ਆ, ਤੇਰਾ ਇਕੱਲੇ ਦਾ ਵਸ ਨਹੀਂ ਆ, ਪੂਰੀ ਕੌਮ ਦਾ ਹੀ ਦੁਖਾਂਤ ਆ ਕਿ ਉਸ ਅਜਾੜੀ ਭੇਡਾਂ ਵਾਲੇ ਦੇ ਵਸ ਪੈ ਗਏ, ਜਿੱਥੋਂ ਬਾਬੇ ਨਾਨਕ ਨੇ ਇਹਨਾਂ ਭੇਡਾਂ ਨੂੰ ਇਹ ਸ਼ੇਰਾਂ ਨੂੰ ਜਨਮ ਦਿੱਤਾ ਸੀ, ਉਹ ਭੇਡਾਂ ਪਾਲਣ ਵਾਲੇ ਜਿਹੜੇ ਜਿਹਨਾਂ ਦਾ ਇੱਕ ਨਿਸ਼ਾਨਾ ਨਹੀਂ ਸੀ, ਉਹ ਦੇਵੀ ਦਾ ਪੁਜਾਰੀ ਕੋ ਹਨੂੰਮਾਨ ਦਾ ਪੁਜਾਰੀ ਕੋ ਹਨੂੰਮਾਨ ਦੇ, ਕਛੇ ਦਾ ਪੁਜਾਰੀ ਕੋ ਸ਼ਿਵ ਦਾ ਪੁਜਾਰੀ ਕੋ ਸ਼ਿਵ ਦੇ ਲਿੰਗ ਦਾ ਪੁਜਾਰੀ, ਉਹਨਾਂ ਵਿੱਚੋਂ ਨਖੇੜ ਕੇ ਤੁਹਾਨੂੰ ਕੱਢ ਕੇ ਲਿਆਂਦਾ ਸੀ, ਉਹ ਤੁਸੀਂ ਤੁਹਾਨੂੰ ਪਛਾਣ ਕਰਾਤੀ ਆਪਣੇ ਆਪ ਦੀ, ਸਰਦਾਰ ਗੁਰਬਖਸ਼ ਸਿੰਘ ਕਾਲਾ ਫਗਾਨਾ ਨੇ, ਗੁਰਬਖਸ਼ ਸਿੰਘ ਕਾਲਾ ਫਗਾਨਾ ਤੁਹਾਨੂੰ ਪਛਾਣ ਕਰਾਤੀ, ਤੁਹਾਡੀ ਅਸਲੀਅਤ ਕੀ ਆ, ਉਹ ਸਿੱਖੋ ਉਹ ਤੁਹਾਨੂੰ ਕਿੱਥੇ ਲਬੇੜਿਆ ਜਾਣ ਡਿਆ ਜੇ, ਉਹ ਸ਼ੇਰ ਸਿੰਘ ਤੂੰ ਕਿਹੜੇ ਚੱਕਰ 'ਚ ਵਲਵੜ ਗਿਆ, ਪੜ੍ਹ ਕੇ ਤਾਂ ਵੇਖ ਕੇ ਤਾਂ ਗੁਰਬਖਸ਼ ਸਿੰਘ ਕਾਲਾ ਫਗਾਨਾ ਨੂੰ, ਮੇਰਾ ਕੋਈ ਰਿਸ਼ਤੇਦਾਰ ਤਾਂ ਨਹੀਂ ਆ, ਮੇਰਾ ਮੈਂ ਉਹ ਵਿਚਾਰੇ ਦਰਸ਼ਨ ਵੀ ਨਹੀਂ ਕੀਤੇ, ਉਹ ਕਿਹੜੇ ਇਲਾਕੇ ਦਾ ਬਾਰੇ ਪਤਾ ਨਹੀਂ ਹੈਗਾ, ਉਹ ਤਾਂ ਪਤਾ ਲੱਗਾ ਵੀ ਉਹ ਕਾਲਾ ਫਗਾਨਾ ਕਰਦੇ ਨੇ, ਮੈਂ ਕਿਤਾਬਾਂ ਪੜ੍ਹੀਆਂ ਸੀ, ਤੇਰਾ ਭਲਾ ਹੋ ਜੇ ਜੇ ਨਹੀਂ। ਅਤੇ ਇੱਕ ਹੋਰ ਵਿਦਵਾਨ ਸੀ ਸਰਦਾਰ ਇੰਦਰ ਸਿੰਘ ਘੱਗਾ, ਜਿਹਨੂੰ ਤੁਸੀਂ ਕਹਿ ਕੇ ਰਸਾਲੇ 'ਚ ਲਿਖਿਆ 8 ਵਾਰੀ ਨੂੰ ਮਾਫ਼ੀ ਮੰਗੀ, ਨੋ ਮਾਫ਼ੀ ਮੰਗ ਹੀ ਨਹੀਂ ਸਕਦਾ, ਇਹ ਗੱਲਾਂ ਗਲਤ ਨੇ,
ਉਹਨੂੰ ਪੜ੍ਹ ਕੇ ਤੇ ਵੇਖ ਸਾਡਾ ਬੇੜਾ ਕਿਉਂ ਕਰ ਗਿਆ ਉਹਦੀ ਕਿਤਾਬ ਜੇ ਇੱਥੇ ਬਸ ਨਹੀਂ ਇੱਕ ਕਿਤਾਬ ਹੋਰ ਪੜ੍ਹ ਕੇ ਵੇਖ ਅਗਿਆਨ ਪੂਜਾ ਗਿਆਨੀ ਗੁਰਬਾਣੀ ਸਿੰਘ ਥਾਈਲੈਂਡ ਵਾਲਾ ਕੋਈ ਪ੍ਰੋਫੈਸਰ ਆ ਮੈਂ ਜਾਣਦਾ ਉਹਨੂੰ ਵੀ ਨਹੀਂ ਕਿਤਾਬ ਉਹਦੀ ਮੈਂ ਪੜ੍ਹ ਲਈ ਵੈਸੇ ਉਹਨੂੰ ਵੀ ਮੈਂ ਪੜ੍ਹ ਕੇ ਵੇਖਿਆ ਸੀ ਕਹਿੰਦਾ ਪੜ੍ਹ ਕੇ ਵੇਖੋ ਤੁਹਾਡਾ ਨਿਖਾਰ ਹੋ ਜੇ ਤੂੰ ਕਹਿੰਦਾ ਬਾਹਰੋਂ ਹਮਲੇ ਹੋ ਰਹੇ ਨੇ ਜੇ ਨਹੀਂ ਤੇ ਸਰਦਾਰ ਇੰਦਰ ਸਿੰਘ ਘੱਗਾ ਦੀ ਕਿਤਾਬ ਆ ਧਰਮ ਦੇ ਨਾਂ ਤੇ ਉਹ ਪੜ੍ਹ ਕੇ ਵੇਖ ਜੇ ਨਹੀਂ ਤੇ ਉਹਦੀ ਕਿਤਾਬ ਪੜ੍ਹ ਕੇ ਵੇਖ ਉਹ ਕੁਲਬੀਰ ਸਿੰਘ ਕੌੜੇ ਦੀ ਤੇ ਸਿੱਖ ਵੀ ਨਿਕਲਿਆ ਗਿਆ ਭੋਲਿਆ ਤੂੰ ਤੇ ਨਿਕਲਿਆ ਗਿਆ ਤੇਰੀਆਂ ਐਣਕਾਂ ਵੇਖ ਤੇ ਲੱਗਦਾ ਤੂੰ ਬੜਾ ਸਿੱਖ ਵਿਦਵਾਨ ਆ ਤੇਰਾ ਭਲਾ ਹੋ ਜਾ ਤੂੰ ਦਸੋ ਗੁਰਾਂ ਨੂੰ ਮਾਨਤਾ ਦੇਣ ਡਿਆ ਤੇ ਮੈਂ ਕੱਢ ਕੇ ਤਰੀਆ ਚਰਿੱਤਰ ਹੋਰ ਸੁਣਾਉਂਦਾ ਭਲਿਆ ਮੈਨੂੰ ਕੱਢ ਲੈਂਦੇ ਜਰਾ ਦੋਰੇ ਪੰਨਾ ਹੈਗਾ ਜੇ 1120 ਤੇ 1120 ਦੇ ਚਰਿੱਤਰ ਹੈਗਾ ਜੇ 213 ਲੋ ਸ਼ੁਰੂ ਕਰੋ ਜੀ ਰੇਣ ਦਿਨੇ ਉਸ ਤੇ ਰੂਪ ਨਿਹਾਰੈ ਚਿਤ ਮੈਂ ਇਹ ਵਿਚਾਰ ਵਿਚਾਰੈ ਐਸੋ ਛੇਲ ਕੈਸੋ ਪੇ ਹੈ ਕਾਮ ਭੋਗ ਕਰ ਗਰੇ ਲਗੇ ਹੈ ਇਹਦੀ ਗੱਲ ਇਸ ਤਰ੍ਹਾਂ ਸ਼ੁਰੂ ਹੁੰਦੀ ਆ ਕਿ ਇੱਕ ਰਾਜਾ ਜੇ ਰਦਰ ਕੇਤ ਦਾ ਨਾਂ ਜੇ ਤੇ ਉਹਦੀ ਜਿਹੜੀ ਰਾਣੀ ਆ ਉਹਦਾ ਨਾਂ ਜੇ ਕਿਰਤਮਤੀ ਹਾਂਜੀ ਤੇ ਇਹ ਸ਼ਿਵ ਦੇ ਮੰਦਰ ਵਿੱਚ ਭੋਗ ਕਰਿਆ ਕਰਦੀ ਸੀ ਘਰ ਨਾਲ ਘੈਂਟੀ ਵਜਾਉਂਦੀ ਸੀ ਲੋ ਸੁਣ ਲਓ ਗੱਲ ਬਦੇਲ ਦੇ ਰਾਜੇ ਰੁਦਰ ਕੇਤ ਦੀ ਖੂਬਸੂਰਤ ਔਰਤ ਸ਼੍ਰੀ ਕਿਰਤਮਤੀ ਆਪਣੇ ਪਤੀ ਨਾਲ ਅੱਠੇ ਪੈਰ ਸ਼ਿਵ ਰੁਦਰ ਦੀ ਪੂਜਾ ਕਰਦੀ ਹਾਂਜੀ ਉਹਨਾਂ ਦੇ ਘਰ ਇੱਕ ਸੁੰਦਰ ਧੀ ਸੀ ਮਿਰਗ ਨੇਤਰ ਉਹਦਾ ਨਾਂ ਸੀ ਅੱਛਾ ਤੇ ਜਿਸ ਨੂੰ ਪਾਉਣ ਵਾਸਤੇ ਹਰ ਕੋਈ ਉਤਾਵਲਾ ਸੀ ਤੇ ਉਸਨੇ ਇੱਕ ਇੰਦਰਕੇਤ ਨਾਂ ਦੇ ਛਤਰੀ ਨੂੰ ਦੇਖਿਆ ਤੇ ਆਪਣਾ ਮਨ ਉਸਨੂੰ ਦੇ ਦਿੱਤਾ ਸੁਣੋ ਜਰਾ ਚੌਪਈ ਰਹਿਣ ਦਿਵਸ ਤੇ ਭੂਪ ਨਿਹਾਰੈ ਚਿੱਤ ਮੈਂ ਇਹ ਵਿਚਾਰ ਵਿਚਾਰੈ ਐਸੇ ਸ਼ੈਲ ਕੈਸੂ ਪਾਇਓ ਕਾਮ ਭੋਗ ਕਰ ਗਰੇ ਲਗਾਏ ਤੇ ਉਸਨੇ ਇੱਕ ਸਖੀ ਭੇਜ ਕੇ ਉਹਨੂੰ ਬੁਲਾਇਆ ਵੀ ਮੈਂ ਤਾਂ ਕਿੱਦਾਂ ਮਿਲਾਂ ਬੰਦੇ ਇਹਨੂੰ ਸਖੀ ਨੂੰ ਭੇਜ ਕੇ ਆਪਣੇ ਮਨਪਸੰਦ ਦੇ ਕਮਰੇ ਵਿੱਚ ਰੱਖਿਆ ਤੇ ਜਦ ਉਸਨੇ ਮਨ ਭਾਉਂਦਾ ਮੀਤ ਦੇਖਿਆ ਉਸਨੇ ਘੁੱਟ ਕੇ ਗਲੇ ਲਗਾਇਆ ਪਰ ਇਹ ਗੱਲ ਸਾਡਾ ਸਮਾਜ ਇਜਾਜ਼ਤ ਦਿੰਦਾ ਆ ਕਿ ਵੀ ਇਸ ਤਰ੍ਹਾਂ ਧੀ ਭੈਣ ਬਗਾਨੇ ਬੰਦੇ ਨੂੰ ਘਰ ਸੱਦ ਲਏ ਪਿੰਡ ਦੇ ਲੋਕ ਲੱਤਾਂ ਨਾਲ ਵੱਢ ਦੇਣਗੇ ਤੇ ਗੱਲ ਕਰਿਓ ਹੱਦ ਹੋ ਗਈ ਆ ਤੁਹਾਡਾ ਭਲਾ ਹੋ ਜੇ ਬਾਬਾ ਮਾਲਾ ਸਾਹਿਬ ਜੀ ਉਸਨੇ ਗਲੇ ਨਾਲ ਲਗਾ ਲਿਆ ਤੇ ਉਹਦੇ ਹੋਠਾਂ ਦਾ ਰਸ ਬੜੇ ਸਤਿਕਾਰ ਮਾਨ ਦੇ ਨਾਲ ਉਹਨੇ ਪੀਤਾ ਜਨਮ ਜਨਮ ਦੇ ਸੋਗ ਵਿਸਰ ਗਏ ਆੜੇ ਮਨ ਭਾਵਤ ਮੀਤ ਕੁਵਾਰ ਜਪ ਪਾਇਓ ਦ੍ਰਿੜ ਗਹਿ ਗਹਿ ਕਰਤਾ ਕਹੋ ਗਰੇ ਲਗਾਇਓ ਅਰਦਨ ਕੋ ਅਦਰਨ ਕੋ ਕਰ 500 ਆਸਨ ਬਹੁ ਕੀਏ ਹੋ ਜਨਮ ਜਨਮ ਕੇ ਸੋਗ ਵਿਸਾਰ ਸਵੇ ਦੀਏ ਉਹਨੇ ਜਦੋਂ ਉਹਨੂੰ ਗੱਲ ਨਾ ਲਾਇਆ ਨਾ ਤੇ ਉਹਦੇ ਜਿਹੜੇ ਪਿਛਲੇ ਸੀ ਸਾਰੇ ਨਾ ਉਹਦੇ ਜਨਮ ਜਨਮ ਦੇ ਦੁੱਖ ਟੁੱਟ ਗਏ ਅੱਛਾ ਉਹ ਸ਼ਿਵ ਮਹਾਰ ਉਧਰ ਤੋਂ ਦੇ ਡਰ ਦਾ ਡਰ ਦਰੋਂ ਨਿਕਲ ਕੇ ਸ਼ਿਵ ਦੇ ਮੰਦਰ 'ਚ ਭੋਗ ਕਰਦੇ ਰਹੇ ਲੋ ਸੁਣ ਲਓ ਗੱਲ ਇਹ ਮੰਦਰ ਵਾਲੇ ਚਲੋ ਮੰਦਰਾਂ 'ਚ ਕੰਮ ਇਹੋ ਕੁਝ ਹੁੰਦਾ ਉਹ ਤਾਂ ਗੱਲ ਵੱਡੀ ਕੋਈ ਨਹੀਂ ਗੀ ਉਹ ਦੱਸਦੇ ਨੇ ਜ਼ਿਲ੍ਹਾ ਗੁਰਦਾਸਪੁਰ 'ਚ ਕਲਾਨੌਰ ਪਿੰਡ ਆ ਅਤੇ ਉੱਥੇ ਇੱਕ ਸ਼ਿਵ ਦਾ ਮੰਦਰ ਆ ਅਤੇ ਸ਼ਿਵ ਦੇ ਮੰਦਰ 'ਚ ਪੁਜਾਰੀ ਬਣਿਆ ਅਤੇ ਉੱਥੇ ਜਨਾਨੀਆਂ ਗਈਆਂ ਪਹਿਲੀ ਰਾਤ ਉੱਥੇ ਕਰਦੀਆਂ ਜਾ ਕੇ ਜਾਗਰਾ ਜੁਗਰਾ ਕਰਦੇ ਨੇ ਕੋਈ ਅਤੇ ਉੱਥੇ ਮੰਦਰ ਜਿਹੜਾ ਪੁਜਾਰੀ ਨਾ ਸ਼ਿਵ ਦੇ ਮੰਦਰ 'ਚ ਉਹ ਚੰਦ ਚਾੜ ਗਿਆ ਮੈਂ ਗੱਲ ਕਰਦਾ ਸ਼ਰਮੋ ਦੀ ਬੰਦਾ ਕਰੇਗੀ ਉਹ ਗੱਲ ਅਖਬਾਰਾਂ ਛਵੀ ਬੜੇ ਪੁਰਾਣੀ ਗੱਲ ਆ ਮੈਂ ਉਦੋਂ ਅਖਬਾਰ ਜੀਤ ਦੇ ਵਿੱਚ ਪੜ੍ਹੀ ਅਕਾਲੀ ਪੱਤਰਕਾਰ ਵੀ ਪੜ੍ਹੀ ਇਹ ਗੱਲ ਹੈਗੀ ਜੇ ਰੱਬ ਤੁਹਾਡਾ ਭਲਾ ਕਰੇ ਉਦੋਂ ਅਸੀਂ ਨਿਆਣੇ ਹੁੰਦੇ ਹਾਂ ਸਨ 76-77 ਦੀ ਆ ਖੈਰ ਅੱਛਾ ਸ਼ਿਵ ਮੰਦਰ ਮੈਂ ਜਾ ਕੇ ਭੋਗ ਦਾਸੋ ਕਰੇ ਮਹਾਰੁਦਰ ਕੀ ਕਾਨ ਨਾ ਕਛੂ ਚਿੱਤ ਮੈਂ ਧਰੇ ਉਹਨਾਂ ਨੇ ਕੋਈ ਰੱਬ ਦਾ ਕੋਈ ਡਰ ਰੱਖਿਆ ਹੀ ਨਾ ਹੈਂ ਜਿਉਂ ਜਿਉਂ ਜਰਕੇ ਖਾਟ ਸੋ ਘੰਟੀ ਵਜਾਵੀ ਜਦੋਂ ਯਾਰ ਸਰਕਦਾ ਨਾ ਤਿਉਂ ਤਿਉਂ ਧੱਕੇ ਮਾਰਦੀ ਘੰਟੀ ਵਜਾਉਂਦੇ ਆ ਲੋ ਸੁਣ ਲਓ ਗੱਲ ਹੋ ਪੂਰ ਤਵਨ ਧੁਨ ਰਹਿ ਨਾ ਜੜ ਕਿਸ ਪਾਵੀ ਜਦੋਂ ਘੰਟੀ ਵੱਜਦੀ ਹੈ ਤੇ ਬਾਹਰ ਲੋਕ ਸਮਝਦੇ ਕਿ ਪੂਜਾ ਹੋਣ ਡਈ ਅੰਦਰ ਤੇ ਪੂਜਾ ਜਿਹੜੀ ਅੰਦਰ ਹੋਣ ਡਈ ਉਹ ਵੇਖ ਲਓ ਦਸਵਾਂ 'ਚ ਲਿਖਿਆ ਜੇ ਤੁਹਾਡੇ ਗੱਲ ਮੰਨਣ 'ਚ ਆਉਂਦੀ ਆ ਸਤਸੰਗ ਜੀ ਗੁਰੂ ਨਾਨਕ ਤੋਂ ਸਿੱਖੋ ਇਹ ਗੱਲ ਤੁਹਾਡੇ ਮੰਨਣ 'ਚ ਆਉਂਦੀ ਆ ਵੀ ਇਹ ਦਸਵਾਂ ਗ੍ਰੰਥ ਗੁਰੂ ਗੋਬਿੰਦ ਸਿੰਘ ਦੀ ਬਾਣੀ ਆ ਇੱਕ ਦਿਨ ਰਾਜਾ ਸ਼ਿਵ ਦੀ ਪੂਜਾ ਕਰਨ ਆਇਆ ਤੇ ਉਹਨੇ ਆਪਣੀ ਧੀ ਨੇ ਸਹੇਲੀ ਨੂੰ ਭੇਜ ਕੇ ਕਹਿੰਦੀ ਕਿ ਸ਼ਿਵ ਦੀ ਪੂਜਾ ਮੈਂ ਕਰ ਰਹੀ ਹਾਂ ਰਾਜੇ ਨੂੰ ਕਿ ਦੋ ਘੜੀਆਂ ਠਹਿਰ ਕੇ ਆਵੇ ਹਾਂਜੀ ਦੋ ਘੜੀਆਂ ਠਹਿਰ ਕੇ ਪੂਜਾ ਕਰੀ ਰਾਜੇ ਸੋਚਿਆ ਧੀ ਰਾਣੀ ਆ ਸ਼ਿਵ ਦੀ ਪੂਜਾ ਕਰਨੀ ਆ ਚਲੋ ਪਤਾ ਹੀ ਆ ਬਾਹਮਣਾਂ ਨੂੰ ਕਿਤੇ ਸ਼ਿਵ ਦੀ ਪੂਜਾ ਕਿਹੜੇ ਪਾਸੇ ਹੁੰਦੀ ਆ ਘਰੇ ਮੱਗ ਪਹਿਲਾਂ ਦੱਸਿਆ ਨਾ ਇਹ ਦਸਮ ਗ੍ਰੰਥ ਬਣਾਇਆ ਹੀ ਉਹਨਾਂ ਨੇ ਆ ਉਹ ਸ਼ਿਵ ਦੇ ਅਰਾਧਨਾ ਦੇ ਹਿਸਾਬ ਤੇ ਬਣਾਇਆ ਵਾ
ਆਰਐਸਐਸ ਵਾਲਿਆਂ ਦਾ ਬਣਾਇਆ ਹੋਇਆ ਦਸਮ ਗ੍ਰੰਥ ਆ, ਉਹਨਾਂ ਆਪਣਾ ਜੋ ਗੰਦਮਾਂ ਦੇ ਉਹਨਾਂ ਦੇ ਜੁੜਿਆ ਵਾ ਕ੍ਰਿਸ਼ਨ ਅਵਤਾਰ ਦੇ ਵਿੱਚ ਰਿਹਾ ਚਰਿੱਤਰ ਦੇ ਵਿੱਚ, ਉਹ ਤੁਹਾਨੂੰ ਜੋੜ ਕੇ ਦਸਮ ਗ੍ਰੰਥ ਨਾਂ ਦੇਣ ਡਿਆ ਭਗਤੋ, ਤੁਸੀਂ ਕਿਤੇ ਤੁਰੇ ਫਿਰਨ ਡਏ ਹੋ? ਇਹ ਪੜ੍ਹ ਲਓ, ਤੁਹਾਡੇ ਘਰ ਮੰਨਣ ਚਾਹੁੰਦੇ ਆ ਗੁਰੂ ਨਾਨਕ ਨੇ ਕਿਤੇ ਕਿਤੇ ਪੂਰੀ ਗੁਰਬਾਣੀ ਦੀ, ਗੁਰੂ ਅਮਰਦਾਸ ਜੀ ਨੇ, ਗੁਰੂ ਅਰਜਨ ਦੇਵ ਜੀ ਨੇ, ਗੁਰੂ ਰਾਮਦਾਸ ਜੀ ਮਹਾਰਾਜ ਜੀ ਨੇ ਕਿਤੇ ਪੂਰੀ ਬਾਣੀ 'ਚ ਇਹੋ ਜਿਹੇ ਗਾਲਾਂ ਗੰਦੀਆਂ ਮੰਦੀਆਂ ਲਿਖੀਆਂ ਤੁਹਾਡੇ? ਚਲੋ ਕਰੋ, ਔਰ ਅਜੀਤ ਦੇ ਵਿੱਚ ਆਇਆ ਸੀ ਸ਼ਾਇਦ, ਮੇਰੇ ਕੋਲ ਅਖਬਾਰ ਪਈ ਹੋਣੀ ਆ, ਹੁਣ ਡਿਗਾ ਘੱਟ ਜਾਣ ਕਰਕੇ ਪਤਾ ਨਹੀਂ ਲੱਗਦਾ, ਪੁਰਾਣੀਆਂ ਅਖਬਾਰਾਂ ਪਈਆਂ ਨੇ। ਉਹ ਆਰਐਸਐਸ ਵਾਲੇ ਨੇ ਕਿਹਾ ਵੀ ਜੇ ਸਿੱਖ ਨਹੀਂ ਮੰਨਦੇ ਤੇ ਅਸੀਂ ਫ੍ਰੀ ਮੰਨਾਂਗੇ, ਲੋ ਤੁਹਾਨੂੰ ਫ੍ਰੀ ਇਨਾਮ ਦੇਣ ਦੇ ਨੇ, ਤੇ ਸਿੱਖਾਂ ਨੂੰ ਕਾਹਦੀ, ਪੂਰੇ ਪੰਜਾਬੀਆਂ ਨੂੰ ਬਿਮਾਰੀ ਵਾਲਾ ਫ੍ਰੀ ਦਾ ਸਮਾਨ ਹੋਵੇ, ਭਾਵੇਂ ਕੂੜਾ ਕਹਿੰਦੇ ਇਹਦੇ ਨਾਲ ਚੁੱਕ ਕੇ ਰੱਖ ਲੈਣਾ ਘਰ, ਇਹਨੂੰ ਫੋਲਿਆ ਨਹੀਂ ਅੰਦਰੋਂ ਵੀ ਵਿੱਚੋਂ ਵਿੱਚ ਕੀ ਹੈ, ਉਹ ਇਹਦੇ ਨਾਲ ਸਾਈਆਂ ਦੀ ਕਿਤਾਬ ਚੰਗੀ ਹੈ, ਇਹਦੇ ਵੀ ਕੋਈ ਗੱਲਾਂ ਕੰਮ ਦੀਆਂ ਤਾਂ ਹੈਗੀਆਂ ਨੇ, ਵੀ ਉਹਨੂੰ ਪੜ੍ਹ ਕੇ ਵੇਖ ਲੈਂਦੇ ਤੁਸੀਂ ਕਹਿੰਦੇ ਗੁਰੂ ਗੋਬਿੰਦ ਸਿੰਘ ਦੀ ਬਾਣੀ ਆ। ਰਾਜੇ ਨੇ ਸੋਚਿਆ ਧੀ ਸ਼ਿਵ ਦੀ ਪੂਜਾ ਕਰਨ ਲਈ ਆ ਕਿ ਉਹ ਕੁਝ ਉਹਨਾਂ ਦੇ ਗ੍ਰੰਥਾਂ 'ਚ ਲਿਖਿਆ, ਉਹ ਤੁਹਾਨੂੰ ਦੇਣਾ ਸੀ ਨਾਮ। ਘੜੀ ਦੋ ਘੰਟੇ ਠਹਿਰ ਕੇ ਜੰਝ ਕੀ ਹਰ ਜਗ੍ਹਾ ਦਾ ਬੈਠਾ ਰਿਹਾ ਬਾਹਰ, ਉਸਨੇ ਮਿੱਤਰ ਨੂੰ ਬੁਲਾਇਆ ਤੇ ਕਾਮ ਕ੍ਰੀੜਾ ਸ਼ੁਰੂ ਕਰਤਾ ਧੀ ਰਾਣੀ ਦੇ ਅੰਦਰ ਮੰਦਰ ਦੇ ਵਿੱਚ, ਛੇ ਸਾਂਝੀ ਕੀਤੀ ਉਹਨੇ, ਜਿਉਂ ਜਿਉਂ ਛੇ ਸਾਂਝੀ ਜਰਕਦੀ ਗਈ ਤਾਂ ਜਦੋਂ ਜਿਉਂ ਜਿਉਂ ਉਹਦੀ ਛੇ ਚੱਲਦੀ ਰਹੀ ਤੇ ਉਹ ਘੰਟੀ ਵਜਾਉਂਦੀ ਰਹੀ, ਤੇ ਰਾਜਾ ਸੋਚਦਾ ਧੀ ਰਾਣੀ ਅੰਦਰ ਪੂਜਾ ਕਰਨ ਦੀ, ਇਬਾਦਤ ਕਰਨ ਦੀ, ਆ ਲਓ ਸੁਣ ਲਓ, ਤੁਹਾਡਾ ਬੇੜਾ ਤਰਜੇ ਚੋ ਪਈ ਉੱਤੇ ਮੀਤ ਤਿੰਨ ਲਿਓ ਬੁਲਾਈ, ਕਾਮ ਰੀਤ ਕਰ ਪ੍ਰੀਤ ਭਜਾਈ, ਕਰ ਕਰ ਕੁਰਬਤ ਸੇਜ ਚਰਾਵੈ, ਇੱਕ ਹੱਥ ਤਨ ਘੰਟ ਬਜਾਵੈ। ਇੱਕ ਹੱਥ ਨਾਲ ਘੈਂਟੀ ਮਾਰਦੀ ਰਹੀ ਜਿੱਦਾਂ ਸ਼ਿਵ ਦੇ ਮੰਦਰ 'ਚ ਵੱਜਦੀ ਹੈ, ਵੱਜਦੀ ਹੈ ਨਾ, ਪਹਿਲਾਂ ਦੱਸਿਆ ਤੁਹਾਨੂੰ, ਕੋਈ ਸ਼ਿਵ ਦਾ ਪੁਜਾਰੀ, ਕੋਈ ਸ਼ਿਵ ਦੇ ਲਿੰਗ ਦਾ ਪੁਜਾਰੀ, ਕੋਈ ਸੀਤਾ ਦਾ ਪੁਜਾਰੀ, ਕੋਈ ਹਨੂੰਮਾਨ ਦਾ ਪੁਜਾਰੀ, ਪੂਜਾ ਇਸ ਤਰ੍ਹਾਂ ਕਰਦੇ ਆ। ਉਸਨੇ ਅਨੇਕਾਂ ਢੰਗਾਂ ਦੇ ਨਾਲ ਭੋਗ ਕੀਤਾ, ਲਪਟ ਲਪਟ ਕੇ ਆਸਣ ਦਿੱਤੇ, ਤਾਸੋ ਭੋਗ ਬਹੁਤ ਬਿਦਕੀਨੋ, ਲਪਟ ਲਪਟ ਆਸਨ ਕਹਿ ਦੀਨੋ, ਚੁੰਬਨ ਆਲਿੰਗਨ ਕੀਨੇ ਤਿੰਨ। ਉਹਨੇ ਬੜੇ ਤਰ੍ਹਾਂ ਦੇ ਆਸਣ ਬਣਾਏ, ਆਲਿੰਗਨ ਚੁੰਮਣ ਚੁੰਮਿਆ ਚਟਿਆ ਉਹਨਾਂ ਇੱਕ ਦੂਜੇ ਨੂੰ। ਅੱਛਾ ਇਹ ਕੀ ਸੁਣਾਵਾਂਗੇ ਦੱਸੋ ਬੱਚਿਆਂ ਨੂੰ? ਉਹ ਗੁਰੂ ਗ੍ਰੰਥ ਸਾਹਿਬ ਦੀ ਗੁਰਬਾਣੀ ਪੜ੍ਹੋ, ਹਿਰਦੇ ਨੂੰ ਠੰਡ ਪੈ ਜਾਂਦੀ ਆ, ਸ਼ਾਂਤ ਹੋ ਜਾਂਦਾ ਮਨ, ਬਾਗੋ ਬਾਗ ਹੋ ਜਾਂਦਾ। ਉਹ ਚੋਂ ਪੜ੍ਹ ਕੇ ਕੀ ਲਵਾਂਗੇ, ਕੀ ਦੱਸੋ ਦੱਸੋਗੇ ਨਿਆਣਿਆਂ ਨੂੰ? ਆਉਣ ਵਾਲੀ ਜਨਰੇਸ਼ਨ ਤੁਹਾਨੂੰ ਸਿੱਖੋ ਮਾਫ਼ ਨਹੀਂ ਕਰੇਗੀ, ਉਹ ਤੁਹਾਡਾ ਇਤਿਹਾਸ ਵਿਗੜਿਆ ਜਾ ਰਿਹਾ ਜੇ, ਤੁਹਾਡੇ ਇਤਿਹਾਸ ਦੀਆਂ ਧੱਜੀਆਂ ਡਾ ਰਿਹਾ ਜਾ, ਉਹ ਨਿਹੰਗੋ ਕੀ ਦੱਸੋਗੇ? ਸ਼ਰਦਾਈਆਂ ਪੀਸ਼ਰ ਦੇ ਅੰਦਰੀ ਭੰਗ ਹੋਣਗੇ, ਤੇ ਵਿੱਚ ਪੜ੍ਹ ਕੇ ਤੇ ਵੇਖੋ। ਉਹ ਕਹਿੰਦੇ ਗੁਰਬਖਸ਼ ਸਿੰਘ ਸ਼ੇਰ ਹੋ ਗੱਜਿਆ, ਅੱਜ ਤੁਸੀਂ ਕਹਿੰਦੇ ਵਿਆਕਰਨ ਗੁਰਬਾਣੀ ਦੇ ਉੱਤੇ ਉਤਰਦੀ ਨਿਗੀ, ਵਿਆਕਰਨ ਦੇ ਨਾਲ ਗੁਰਬਾਣੀ ਪੜ੍ਹ ਕੇ ਤੇ ਵੇਖੋ। ਉਹ ਸਰਦਾਰ ਗੁਰਬਖਸ਼ ਸਿੰਘ ਨੂੰ ਪੜ੍ਹ ਕੇ ਵੇਖੋ, ਜੋ ਮਰਦ ਨਾ ਕਿ ਉਹ ਉੱਠਦਾ, ਆਹ ਦੋ ਤਿੰਨ ਸਾਲ ਤੋਂ ਰੌਲਾ ਪਿਆ ਦੱਸੋ ਗ੍ਰੰਥਾਂ, ਉਹਨੇ ਬੋਲਿਆ ਵੀ ਜੋ ਕੀ ਹੈ ਵਿੱਚ ਇਹਦੇ ਤੇ ਟਕਸਾਲ ਵਾਲੇ, ਤੁਸੀਂ ਪੜ੍ਹ ਕੇ ਨਹੀਂ ਮਿਲਦੇ। ਗੁਰਬਖਸ਼ ਨੂੰ ਪੜ੍ਹ ਕੇ ਵੇਖੋ, ਉਹ ਬੁਰਾ ਨਹੀਂ ਜੇ ਕੌਮ ਦੇ ਭਲੇ ਵਾਸਤੇ ਉਹਨੇ ਜੋ ਕੁਝ ਲਿਖਿਆ ਜੇ ਪੜ੍ਹ ਕੇ ਵੇਖੋ। ਅੱਛਾ, ਚੁੰਬਨ ਲਿੰਗਨ ਕੀਨੇ ਤਿੰਨ, ਭੇਦ ਨਾ ਲਿਹੋ ਮੂੜ ਰਾਜੇ, ਇਹਨੇ ਰਾਜੇ ਨੂੰ ਭੇਜਣਾ ਲੱਗਾ ਅੰਦਰ ਕੀ ਹੋਣ ਡਿਆ, ਫੇਰਾ ਤਰਜੇ ਰਾਜਾ ਨਾ ਹੈ ਨਾ, ਕਾਮ ਕੇਲ ਤਾਸੋ ਬਹੁ ਕੀਓ, ਬੋਰੋ ਸ਼ੋਰ ਦਵਾਰ ਕਹਿ ਦਿਓ, ਪਠੈ ਸਹਿਚਰੀ ਪਿਤਾ ਬੁਲਾਇਓ, ਮਨ ਮੈਂ ਅਧਿਕ ਯਾਰ ਦੁਖ ਪਾਇਓ। ਰਾਜਾ ਰਾਜੇ ਨੂੰ ਦੇਖ ਕੇ ਮਨ ਵਿੱਚ ਬੜਾ ਡਰਿਆ, ਉਹ ਜਿਹੜਾ ਬੰਦਾ ਸੀ ਨਾ ਅੰਦਰ, ਰਾਜਾ ਬਾਹਰ ਖਲੋਤਾ, ਰਾਜੇ ਪੂਜਾ ਕਰਨੀ ਬਾਤ ਕਰਨੀ ਜਾ ਕੇ ਨਾ ਉਹਦੀ, ਤੇ ਜੋ ਬਾਹਰ ਖਲੋਤਾ ਰਾਜੇ ਨੂੰ ਵੇਖ ਕੇ ਬੰਦਾ ਡਰ ਗਿਆ, ਕਹਿੰਦੀ ਡਰ ਨਾ, ਉਹ ਕਹਿੰਦੀ ਯਾਰ ਨੂੰ ਡਰ ਨਾ। ਹਾਂਜੀ, ਇਹਦਾ ਮਤਲਬ ਧੀਆਂ ਭੈਣਾਂ ਸਾਡੀ ਜੋ ਮਰਜ਼ੀ ਕਰ ਰਹੇ, ਤੁਹਾਡਾ ਧਿਆਨ ਕੋਈ ਨਹੀਂ ਹੈ, ਤਾਂ ਜਿੰਨਾ ਦਸੋ ਗੰਦ ਪਾਉਣਾ ਇਹੋ ਕੁਝ ਹੋਣਾ, ਕੀ ਹੋਣਾ ਫਿਰ? ਉਹ ਕਹਿੰਦੀ ਤੂੰ ਚਿੰਤਾ ਨਾ ਕਰ, ਥੋੜ੍ਹਾ ਧੀਰਜ ਰੱਖ। ਉਹ ਆਪਣੇ ਬਾਪ ਨੂੰ ਕਹਿੰਦੀ ਸ਼ਿਵ ਨੇ ਕਿਰਪਾ ਕਰ ਦਿੱਤੀ, ਮੈਂ ਬੜੀ ਪੂਜਾ ਕੀਤੀ ਆ ਤੇ ਅੰਦਰੋਂ ਮੈਨੂੰ ਬੰਦਾ ਮਿਲ ਗਿਆ, ਹਾਂਜੀ ਪਤੀ ਮਿਲ ਗਿਆ ਮੈਨੂੰ। ਉਹ ਰਾਜਾ ਕਹਿੰਦਾ ਚੱਲ ਦਿਖਾ, ਉਹ ਰਾਜਾ ਕਹਿੰਦਾ ਚੱਲ ਦਿਖਾ, ਕਹਿੰਦੀ ਚੱਲ ਦਿਖਾਉਣੀ ਤੈਨੂੰ, ਬਾਂਹ ਫੜ ਕੇ ਉਹਨੂੰ ਬਾਂਹ ਯਾਰ ਫੜਾ ਤਾ, ਕਹਿੰਦੀ ਆਹ ਮੈਨੂੰ ਯਾਰ ਮਿਲ, ਉਧਰੋਂ ਸ਼ਿਵ ਨੇ ਮੇਰੀ ਪੂਜਾ ਨੂੰ ਭਾਗ ਲਾ ਤਾ, ਬੰਦਾ ਮਿਲ ਗਿਆ ਮੈਨੂੰ, ਤੇ ਰਾਜੇ ਨੂੰ ਦਾ ਵਿਆਹ ਕਰ ਦਿੱਤਾ। ਇਹ ਚ ਕੀ ਧਰਮ ਦੀ ਗੱਲ ਮਿਲੀ ਭਾਈ, ਇਹ ਚ ਗੁਰੂ ਗ੍ਰੰਥ ਸਾਹਿਬ ਦੇ ਆਸ਼ੇ ਅਨੁਸਾਰ ਕਿਹੜੀ ਗੱਲ ਅਗਲ ਦੀ ਮਿਲੀ ਆ? ਉਹ ਨਿਹੰਗ ਸਿੰਘ ਸੋਚੋ, ਉਹ ਟਕਸਾਲ ਵਾਲੇ ਸੋਚੋ, ਪ੍ਰਕਾਸ਼ ਕਰਕੇ ਬੈਠੇ ਹੋ ਗੁਰੂ ਗ੍ਰੰਥ ਦਾ ਸ਼ਰੀਕ ਬਣਾ ਕੇ। ਉਹ ਜੇ ਜ਼ਰੂਰਤ ਹੁੰਦੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਜਦੋਂ ਗੁਰੂ ਗ੍ਰੰਥ ਸਾਹਿਬ ਨੂੰ ਲਿਖਿਆ ਆ, ਉਦੋਂ ਉਹਨਾਂ ਕੋਲ ਸ਼ਾਹੀ ਤਾਂ ਨਹੀਂ ਸੀ ਮੋਗੀ, ਕਲਮ ਤਾਂ ਨਹੀਂ ਸੀ ਥਾਗੀ ਉਹਨਾਂ ਦੀ, ਵਰਗੇ ਨਹੀਂ ਸੀ ਮੋਗੇ, ਲਿਖ ਸਕਦੇ ਸੀ ਉਹ, ਉਹਨਾਂ ਕੋਲ ਪੂਰੀ ਪਾਵਰ ਸੀ, ਕਿਤੇ ਉਹਨਾਂ ਨੇ ਆਰਡਰ ਨਹੀਂ ਸੀ ਲੈਣੇ ਤੁਹਾਡੇ ਵਾਂਗੂ, ਵੀ ਦਿੱਲੀਓਂ ਆਰਡਰ ਜਾ ਕੇ ਲੈਣੇ ਆ ਵੀ ਆਹ ਗੱਲ ਲਿਖੀਏ ਕਿ ਨਾ ਲਿਖੀਏ। ਉਹ ਤੁਹਾਡਾ ਇਤਿਹਾਸ ਲਵੇੜਿਆ ਜਾ ਰਿਹਾ ਜੇ, ਆਉਣ ਵਾਲੇ ਦਿਨਾਂ ਦੇ ਵਿੱਚ ਮੈਂ 30-33 ਜਿਹੜਾ ਇਹ ਛੱਡ ਕੇ ਨਾ, ਇੱਕ ਹੋਰ ਮੈਂ ਕੰਮ ਸ਼ੁਰੂ ਕਰ ਰਿਹਾ ਵਾਂ, ਮੈਂ ਕੌਮ ਨੂੰ ਜਾਗਰਤ ਕਰ ਦੇਣਾ ਕਿ ਉਹਦਾ ਗੁਰਬਰਾਸ ਪਾਸ਼ਾ ਛੇਵੀਂ ਲਿਖੀ ਆ, ਸਰਬਲੋਕ ਗ੍ਰੰਥ ਆ ਤੁਹਾਡਾ, ਇੱਕ ਸੂਰਜ ਪ੍ਰਕਾਸ਼ ਗ੍ਰੰਥ ਆ, ਇਹਨਾਂ ਵਿੱਚ ਤੁਹਾਡੇ ਕੀ ਲਿਖਿਆ ਪੜ੍ਹ ਕੇ ਵੇਖੋ। ਗੁਰੂ ਗ੍ਰੰਥ ਸਾਹਿਬ ਦਾ ਹੀਰੇ ਦਾ ਖਜ਼ਾਨਾ ਛੱਡ ਕੇ ਉਹ ਇਹਨਾਂ ਚਿੱਕਣ ਲਿਬੜੀਆਂ ਕਿਤਾਬਾਂ ਦੇ ਨਾਲ ਤੁਸੀਂ ਡੇਰ ਜੋੜਨ, ਉਹ ਕੌਮ ਨੂੰ ਬਰਬਾਦ ਨਾ ਕਰੋ। ਆ ਤੁਹਾਡਾ ਜਿਹੜਾ ਖੰਡੇਧਾਰ ਸ਼ਬਦ ਆ, ਮੈਂ ਵੀ ਲਵਾਇਆ ਲਿਆਉਣਾ ਜਾ ਕੇ ਅੱਡੇ ਤੋਂ ਉਥੋਂ, ਉਹ ਲਿਖਿਆ ਸਿੱਖ ਇੱਕ ਵੱਖਰੀ ਕੌਮ ਆ। ਸੱਚੀ ਗੱਲ ਹੈ ਤੇ ਵੱਖਰੀ, ਪਰ ਤੁਸੀਂ ਹੋਰ ਵੱਖਰੀ ਕਰ ਦੇਣੀ ਆ ਜੇ ਦਸਮ ਗ੍ਰੰਥ ਦਾ ਰੌਲਾ ਪੈਂਦਾ ਰਿਹਾ ਤੇ, ਉਹ ਜਿਹੜੀ ਇੱਕ ਦੇ ਬਾਹਰਲੇ ਵਿਦਵਾਨਾਂ ਦੇ ਹੱਥ ਲੱਗ ਗਈ ਨਾ, ਜੇ ਤੁਸੀਂ ਪ੍ਰਕਾਸ਼ ਇਦਾਂ ਕਰ ਦਿੱਤਾ ਨਾ,
जे बंद ना किया तो हाँ तो समझ लो भी ये वक्री कौम हो ही गई है। इस करके टकसाल वाले तुहानू भी हाथ जोड़ के बेनती करना, निहंग सिंह तुहानू भी हाथ जोड़ के बेनती करना, भंग पी के ना सुते रहो। टकसाल वाले मैं सोचता ना भी टकसाल चो बंदे बड़े पढ़े लिखे निकलते हैं, पर मैं हुण वेख के हैरान हो गया। मैं भी तुहाडे को थोड़ी संथिया लई है थोड़ा टाइम, पर मैनू पता लग्या जदों भी तुसीं हुण इस काम दे विच उलझ गए हो। बचपन च पढ़ते रहे तुहाडे कोलों, पर जदों आह तां तुहाडे को पढ़िया ही नहीं उस टाइम ते जिहड़ा दसवां ग्रंथ है त्रिया चरित्र तुहां लका के रख छड़िया। ते मैं तत्थों बागी हो गया जी, आकी हो गया। मैं नहीं थोड़ी टकसाल नूं मंनदा, ना निहंगा नूं मंनदा जी, ते ना आ साध संत जिहड़े साधड़े तुरे फिरदे ने वेले। ਉਹ ਗੁਰੂ ਨਾਨਕ ਦਾ ਧਰਮ ਸੀ ਦਸਾਂ ਨਾਵਾਂ ਦੀ ਕਿਰਤ ਕਰਕੇ ਹੱਥੀਂ ਕਿਰਤ ਕਰਕੇ ਵੰਡ ਛਿਆ ਕਹਿੰਦਾ, ਤੁਸੀਂ ਤੇ ਵਿਹਲੇ ਵੀਰ ਪੈਦਾ ਹੋ ਗਏ ਸਾਧਾਂ ਦਾ, ਜੇ ਨਹੀਂ ਤੇ ਪੜ੍ਹੋ ਹੋਇਆ ਦਾ ਵਸੀਦਨਾਮਾ ਸਰਦਾਰ ਜਸਵੰਤ ਸਿੰਘ ਕੰਵਲ ਦਾ, ਜਾਂ ਕੰਵਲ ਕਹਿੰਦਾ ਰਿਹਾ ਤੁਸੀਂ ਦੋ ਤਿੰਨ ਕਿਤਾਬਾਂ ਨੇ ਪੜ੍ਹ ਕੇ ਵੇਖੋ। ਤੁਸੀਂ ਤਾਂ ਕੌਮ ਦੇ ਨਾਂ ਕਲੰਕ ਲਾ ਕੇ ਜਾਓ, ਦਸਾਂ ਨਾਵਾਂ ਦੀ ਕਿਰਤ ਛੱਡ ਕੇ ਸਾਧੋ ਸੰਤੜਿਓ, ਦਸਾਂ ਨਾਵਾਂ ਦੀ ਕਿਰਤ ਕਰੋ ਤੇ ਗੁਰੂ ਗ੍ਰੰਥ ਸਾਹਿਬ ਦਾ ਨਾਮ ਸਿਮਨ ਕਰੋ, ਉਹ ਤੋਂ ਪਾਠ ਕਰੋ, ਇਹ ਦਸਾਂ ਗ੍ਰੰਥ ਨੂੰ ਛੱਡੋ, ਤਾਂ ਕਿ ਆਉਣ ਵਾਲੀ ਕੌਮ ਤੁਹਾਨੂੰ ਆਉਣ ਵਾਲੇ ਬੱਚੇ ਆਉਣ ਵਾਲੀ ਜਨਰੇਸ਼ਨ ਮੁਆਫ ਨਹੀਂ ਕਰੇਗੀ। ਇਸ ਕਰਕੇ ਗੁਰੂ ਗ੍ਰੰਥ ਸਾਹਿਬ ਸਮਝੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਵੇਂ ਗੁਰੂ ਨਾਨਕ ਗੁਰੂ ਅਰਜਨ ਪਾਤਸ਼ਾਹ ਜੀ ਦੀ ਆਤਮਕ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਬੈਠੇ ਹੋਏ ਸਮੂਹ ਸਾਧ ਸੰਗਤ ਗੁਰੂ ਖਾਲਸਾ ਜੀ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਸਤਿਗੁਰੂ ਜੀ ਦਾ ਸ਼ਹੀਦੀ ਪੁਰਬ ਮਨਾਉਣ ਲਈ ਇਕੱਤਰ ਹੋਏ ਹੋ, ਮੈਂ ਉਸ ਪਾਤਸ਼ਾਹ ਜੀ ਦੀ ਸ਼ਹੀਦੀ ਦੇ ਇਤਿਹਾਸਿਕ ਕੁਝ ਦੋ ਕੁ ਲਫਜ਼ਾਂ ਵਿੱਚੋਂ ਤੁਹਾਡਾ ਧਿਆਨ ਕਿਸੇ ਪਾਸੇ ਖਾਸ ਵਿਸ਼ੇ ਵੱਲ ਦਵਾਉਣਾ ਚਾਹੁੰਦਾ। ਸਤਿਗੁਰੂ ਗੁਰੂ ਅਰਜਨ ਪਾਤਸ਼ਾਹ ਜੀ ਦੀ ਸ਼ਹੀਦੀ ਦੇ ਸੰਬੰਧ ਵਿੱਚ ਦੋ ਵਿਅਕਤੀਤਵ ਨੂੰ ਸੰਬੰਧਿਤ ਕੀਤਾ ਜਾਂਦਾ ਹੈ। ਇੱਕ ਸੀ ਵਕਤ ਦਾ ਤਾਜਦਾਰ ਬਾਦਸ਼ਾਹ ਜਹਾਂਗੀਰ, ਤੇ ਦੂਜਾ ਸੀ ਇਤਿਹਾਸ ਦੇ ਮੁਤਾਬਕ ਜਿਸ ਨੂੰ ਅਸੀਂ ਆਖਦੇ ਹਾਂ ਦੀਵਾਨ ਚੰਦੂ। ਇਤਿਹਾਸ ਲਿਖਦਾ ਹੈ ਇਹਨਾਂ ਦੋਹਾਂ ਦਾ ਆਪਣਾ ਆਪਣਾ ਪਾਰਟ ਕੀ ਸੀ। ਜਹਾਂਗੀਰ ਫੁਰਮਾਨ ਜਾਰੀ ਕਰਨ ਦਾ ਹੱਕ ਰੱਖਦਾ ਸੀ, ਤੌਫੀਕ ਰੱਖਦਾ ਸੀ, ਪਰ ਚੰਦੂ ਦੇ ਹੱਥ ਇਹ ਕੁਝ ਨਹੀਂ ਸੀ। ਚੰਦੂ ਨੇ ਕੰਮ ਕੀ ਕੀਤਾ, ਇਤਿਹਾਸਕ ਤੁਹਾਡੇ ਸਾਹਮਣੇ ਇੱਕ ਐਗਜ਼ਾਮਪਲ ਦੇਣ ਲੱਗਾ। ਚੰਦੂ ਨੇ ਕੰਮ ਕੀ ਕੀਤਾ ਕਿ ਬਾਦਸ਼ਾਹ ਜਹਾਂਗੀਰ ਦੀ ਸ਼ਕਤੀ ਨੂੰ ਆਪਣੀ ਮਰਜ਼ੀ ਨਾਲ ਅਤੇ ਆਪਣੀ ਫੇਵਰ ਅਤੇ ਆਪਣੇ ਵਿਚਾਰਾਂ ਨਾਲ ਵਰਤਣ ਲਈ ਜਹਾਂਗੀਰ ਨੂੰ ਉਕਸਾਇਆ। ਬਾਦਸ਼ਾਹ ਸਲਾਮਤ, ਇਹ ਤੁਹਾਡੇ ਅਤੇ ਮੇਰੇ ਦੋਹਾਂ ਲਈ, ਸਾਡੇ ਅਤੇ ਤੁਹਾਡੇ ਦੋਹਾਂ ਲਈ ਖਤਰਾ ਹੈ। ਤੁਲਸ ਕੇ ਜਹਾਂਗੀਰੀ ਵਿੱਚ ਜਹਾਂਗੀਰ ਬਾਦਸ਼ਾਹ ਨੇ ਆਪ ਮੰਨਿਆ, ਇਸ ਲਈ ਇਸ ਨੂੰ ਮਿਟਾ ਦੇਣਾ ਚਾਹੀਦਾ। ਮੈਂ ਵਿਸ਼ੇਸ਼ ਕਰਕੇ ਨਹੀਂ, ਬੜੇ ਸੰਖੇਪ ਵਿੱਚ ਅੱਗੇ ਵਧਣਾ ਚਾਹੀਦਾ, ਮਿਟਾ ਦੇਣਾ ਚਾਹੀਦਾ। ਫੁਰਮਾਨ ਜਾਰੀ ਕਰਾ ਲਿਆ ਗੁਰੂ ਅਰਜਨ ਦੇ ਪਾਤਸ਼ਾਹ ਜੀ ਨੂੰ, ਤੱਤੀਆਂ ਲੋਹਾਂ ਤੇ ਗਰਮ ਰੇਤੇ ਸੀਸ ਤੇ ਪਵਾ ਉਬਲੀਆਂ ਦੇਗਾਂ ਵਿੱਚ ਉਬਾਲ ਕੇ ਸ਼ਹੀਦ ਕੀਤਾ। ਗੁਰੂ ਹਰਗੋਬਿੰਦ ਪਾਤਸ਼ਾਹ ਤਖ਼ਤ ਤੇ ਸ਼ਸ਼ੋਭਿਤ ਹੋਏ। ਮੈਂ ਬੜੇ ਸੰਖੇਪ ਵਿੱਚ ਅੱਗੇ ਵਧਣਾ ਚਾਹੁੰਦਾ।
गुरु हरगोबिंद साहिब तखत ते सुशोभित होए। गुरु जोत नूं गुरु अर्जन पातशाह जी नूं भी एक लफज पट कल सहार ने लफज वरते ने गुरु अर्जन साहब के संबंध विच ते ए आखिया कहिंदे ने भय भंजन पर पीर निवारण कल सहार तोहे जस बकता। भय भंजन पर पीर निवारण कल सहार तोहे जस बकता कुल सोढ़ी गुरु रामदास तन धर्म तुजा अर्जन। आ एक लफज समझना जिथे रुकना चाहना धर्म तुजा अर्जन हर भगता। गुरु अर्जन गुरु घर जेड़ा है धर्म की तुजा है। तुजा कहिंदे ने निशान साहिब नूं झंडे नूं आइडेंटिटी नूं आईडी नूं जिंदे तो किसी चीज की पछाण हुंदी होवे उन्नू तुजा आखदे ने निशान। गुरु अर्जन देव साहब जी दे संबंध विच कल सहार कहिंदा है गुरु घर जेड़ा है गुरु अर्जन साहब जेड़े ने उह धर्म की तुजा ने धर्म की पछाण ने। और गुरमत का घेरा एक गल साबित करता है कि रब दी इस निजाम विच प्रभु ने धर्म नू एक इंसाफ का घर इंसाफ का महकमा सारा सौंप दिता। बाणी भी कहती है नानक जी उपाय कह। मैं क्योंकि बाणी दे तुहाडे नाल कुछ लफज इसलिए भी सांझे करना चाहना क्योंकि असी बड़े सही ढंग नाल इस पासे वधीए। बाणी कहती है नानक जी उपाय के लिख नावे धर्म बहालिया उथे सच्चे ही सच निबड़े चुन वख कढे जज मालिया चंगियाईयां बुरियाईयां वाचे धर्म हदूर। धर्म एक ओ शक्ति है जिंदे सामने इंसाफ लई हर केस पेश हुंदा है ते ओ धर्म तुजा अर्जन है। हुण उस घर विच भी जहांगीर दा ते चंदू दा शहीद करन वालियां दो शक्तियां दा केस पेश होया है। मैं तुहाडे नाल जिहड़ी गल करना चाहना दो शक्तियां दा एक केस पेश होया है। एक पासे जहांगीर दा नाम है उहने शहीद कीता है दूजे पासे चंदू दा नाम है उहने शहीद कीता है। दोहां विच्चों असल दोषी कौन है लो इत्थे रुकना चाहना। यह फैसला मैं अपने हस्सी नहीं कर रहा बाणी ने धर्म नूं आख्या गुरु अर्जन धर्म तो जाने और उन्होंने घर का फैसला तुहाडे नाल दोहराना चाहना। गुरु हरगोबिंद पातशाह जी का इतिहास पढ़ो जिन्होंने इसका फैसला किया जा तो यह साबित करो कि गुरु हरगोबिंद साहब ने कोई अन्याय किया कोई बेइंसाफी की है जिहड़ी गल सिख कदी सोच भी नहीं सकता। गुरु हरगोबिंद पातशाह जी ने इंसाफ करना सी इन्हां दोहां विच्चों सोच गुरु हरगोबिंद साहब की मेरी नहीं इतिहास दे पन्ने पढ़ लो। जहांगीर बादशाह दे नाल गुरु हरगोबिंद पातशाह की दोस्ती है कि वह अपने पिता की शहीदी भुल गए उन्होंने उस शहीदी नाल कोई दुख जां दर्द नहीं सी। वह गुरु अर्जन साहब नूं शहीद करने वाले किसी दोषी नाल दोस्ती पाना चाहते सन जा अपने आप नूं किसी ऐसी जमीर विच जीना चाहते सन कि उसकी खुशामद की जाए ऐसा बिल्कुल हो ही नहीं सकता। गुरु बेमोहताज है गुरु सर्वशक्तिमान है लेकिन उनकी सोच उनका इंसाफ एक गल ते खलोता सी कि जहांगीर कोलों जे फरमान जारी कराया है तो चंदू ने कराया है ये उकसा उकसा के कि किसी तरह इनू मैं इसकी शक्ति अपने हकों लई वरत सकां। गुरु हरगोबिंद पातशाह जी ने जहांगीर नाल दोस्ती का हथ वधाया और इतिहास लिखता है तुसीं इतिहास के पन्नियां नूं बदल नहीं सकते। दूजे पासे उस जहांगीर कोलों अपने पिता नूं शहीद करन वाले दोषी ठहरा के जहांगीर कोलों चंदू नूं लै लिया कि इहनूं सज़ा मैं आप देंगा। इतिहास के पन्ने पढ़ लो सज़ा मैं आप देंगा और चंदू के नक् विच नकेल पा के लाहौर दियां गलियां विच उसनूं सज़ा दे के खत्म किया। मैं पूछना तुहाडे नाल एक गल सांझी करना चाहना जहांगीर दे ते चंदू दे संबंध विच इंसाफ दे तराजू ते तोलन वाला धर्म दी दुनिया दा रहबर गुरु हरगोबिंद साहब ये फैसला करते हैं
ਤੇ ਅਨਾਲਿਸਿਸ ਕਰਕੇ ਇਹ ਸੋਚਦੇ ਨੇ ਨਹੀਂ ਦੋਸ਼ੀ ਜਹਾਂਗੀਰ ਨਹੀਂ ਵਕਤ ਦਾ ਤਾਜਦਾਰ ਨਹੀਂ ਇਹਨੂੰ ਉਕਸਾ ਕੇ ਇਸ ਹੱਦ ਤੱਕ ਪਹੁੰਚਾ ਕੇ ਫਰਮਾਨ ਜਾਰੀ ਕਰਾਉਣ ਵਾਲਾ ਜਿਹੜਾ ਹੁੰਦਾ ਉਹ ਹਮੇਸ਼ਾ ਦੋਸ਼ੀ ਹੁੰਦਾ ਹੈ। ਸਾਡੇ ਸਾਹਮਣੇ ਸਦੀਆਂ ਬਾਅਦ ਫਿਰ ਉਹ ਇਤਿਹਾਸ ਆਇਆ, ਜਹਾਂਗੀਰ ਵੀ ਤਖ਼ਤ 'ਤੇ ਬੈਠੇ, ਚੰਦੂ ਵੀ ਪੈਦਾ ਹੋਏ, ਇੱਕ ਨਹੀਂ ਦੋ ਨਹੀਂ ਸੈਂਕੜਿਆਂ ਦੀ ਤਾਦਾਦ ਵਿੱਚ ਪੈਦਾ ਹੋਏ, ਜਿੱਥੇ ਮੈਂ ਵਧਣਾ ਚਾਹੁੰਦਾ। ਐਸਾ ਹੀ ਸਮਾਂ ਆਇਆ ਚੰਦੂਆਂ ਨੇ ਵਕਤ ਦੀ ਸ਼ਕਤੀ ਵਕਤ ਦੀ ਸਰਕਾਰ ਨੂੰ ਉਕਸਾਇਆ ਤੇ ਆਪਣੀ ਫੇਵਰ ਵਿੱਚ ਕੁਛ ਕਰਾਉਣ ਲਈ ਇਹ ਆਵਾਜ਼ਾਂ ਦਿੱਤੀਆਂ ਕਿ ਪੰਜਾਬ ਦੀ ਧਰਤੀ 'ਤੇ ਵਸਣ ਵਾਲੇ ਲੋਕਾਂ ਕੋਲੋਂ ਹਿੰਦੁਸਤਾਨ ਦੀ ਦੇਸ਼ ਦੀ ਏਕਤਾ ਅਤੇ ਅਖੰਡਤਾ ਨੂੰ ਖਤਰਾ ਹੈ। ਐਸੇ ਕਿਸਮ ਦੀਆਂ ਸਲਾਹਾਂ ਅਤੇ ਰਾਇਆਂ ਦਿੱਤੀਆਂ ਕਿ ਪੰਜਾਬ ਦੀ ਧਰਤੀ ਨੂੰ ਅਤੇ ਸਿੱਖਾਂ ਨੂੰ ਮਿਲਟਰੀ ਦੇ ਹਵਾਲੇ ਕਰ ਦਿੱਤਾ ਜਾਏ, ਤ੍ਰਿਸ਼ ਕਰ ਦਿੱਤਾ ਜਾਏ। ਇਸੇ ਥਾਂ 'ਤੇ ਖਲੋ ਕੇ ਇੱਕ ਆਵਾਜ਼ ਆਈ, ਇਹਨਾਂ ਧਰਤੀ 'ਤੇ ਵਸਣ ਵਾਲੇ ਉਹਨਾਂ ਚੰਦੂਆਂ ਦੀ ਆਵਾਜ਼ ਸੀ ਕਿ ਕੰਧਾ ਕੱਛ ਕੜਾ ਕਿਰਪਾਨ ਇਹਨੂੰ ਭੇਜੋ ਪਾਕਿਸਤਾਨ। ਐਸੀਆਂ ਗੱਲਾਂ ਉਕਸਾ ਕੇ ਵਕਤ ਦੇ ਹਕੂਮਤ ਨੂੰ ਇਸ ਹੱਦ ਤੱਕ ਪਹੁੰਚਾਇਆ ਕਿ ਪੰਜਾਬ ਦੀ ਧਰਤੀ 'ਤੇ ਮੁੜ ਉਹ ਸਮਾਂ ਦੁਬਾਰਾ ਦੁਹਰਾਇਆ ਗਿਆ। ਪਰ ਮੈਂ ਅੱਜ ਇੱਕ ਗੱਲ ਪੁੱਛਣਾ ਚਾਹੁੰਦਾ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਫੈਸਲੇ ਨੇ ਇਸ ਗੱਲ ਨੂੰ ਅਨਾਲਿਸਿਸ ਕਰ ਲਿਆ ਕਿ ਬੇਸ਼ੱਕ ਫਰਮਾਨ ਜਹਾਂਗੀਰ ਨੇ ਜਾਰੀ ਕੀਤਾ ਪਰ ਅਸਲ ਦੋਸ਼ੀ ਚੰਦੂ ਹੈ ਜਿਹਨੇ ਉਕਸਾ ਕੇ ਇਸ ਹੱਦ ਤੱਕ ਵਕਤ ਦੀ ਸਰਕਾਰ ਨੂੰ ਪਹੁੰਚਾਇਆ। ਅੱਜ ਪੰਥ ਅਖਵਾਨਵੇਂ ਵਾਲੇ ਇਸ ਗੱਲ ਨੂੰ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਸੋਚ 'ਤੇ ਖਲੋ ਕੇ ਅਨਾਲਿਸਿਸ ਕਿਉਂ ਨਹੀਂ ਕਰਦੇ? ਅੱਜ ਉਹ ਕੇਵਲ ਇੱਕ ਪਾਸੇ ਨੂੰ ਦੋਸ਼ੀ ਠਹਿਰਾ ਕੇ ਚੰਦੂਆਂ ਨਾਲ ਗਲਵੱਕੜੀ ਪਾਈ ਬੈਠੇ ਨੇ। ਹਰ ਸਟੇਜ 'ਤੇ ਉਹਨਾਂ ਦੇ ਚੰਦੂ ਬੈਠੇ ਹੁੰਦੇ ਨੇ ਜਿਨ੍ਹਾਂ ਨੇ ਉਦੋਂ ਇਹ ਲਫ਼ਜ਼ ਵਰਤੇ, ਆਵਾਜ਼ਾਂ ਦਿੱਤੀਆਂ, ਜਿਨ੍ਹਾਂ ਨੇ ਉਦੋਂ ਆਵਾਜ਼ਾਂ ਦਿੱਤੀਆਂ ਕਿ ਪੰਜਾਬ ਦੀ ਧਰਤੀ ਨੂੰ ਮਿਲਟਰੀ ਦੇ ਹਵਾਲੇ ਕਰ ਦਿੱਤਾ ਜਾਏ, ਜਿਨ੍ਹਾਂ ਨੇ ਉਦੋਂ ਇਹ ਆਵਾਜ਼ਾਂ ਦਿੱਤੀਆਂ ਕਿ ਇਹਨਾਂ ਨੂੰ ਇਹਨਾਂ ਲਈ ਇਹਨਾਂ ਦੇ ਕੋਲੋਂ ਤੁਹਾਨੂੰ ਸਭ ਤੋਂ ਜ਼ਿਆਦਾ ਖਤਰਾ ਹੈ। ਔਰ ਉਦੋਂ ਉਹੋ ਹੀ ਲੋਕ ਜਦੋਂ ਫੁਰਮਾਨ ਜਾਰੀ ਕਰਾ ਲਿਆ ਫਿਰ ਦੁਰਗਾ ਦੇਵੀ ਦੀ ਦਾ ਨਾਮ ਲੈ ਕੇ ਕ੍ਰੈਡਿਟ ਦੇਣ ਵਾਲੇ ਵੀ ਉਹੋ ਹੀ ਲੋਕ ਸਨ। ਅੱਜ ਉਹ ਤੁਹਾਨੂੰ ਨਹੀਂ ਦਿਸਦੇ, ਉਹਨਾਂ ਨਾਲ ਤੁਸੀਂ ਗਲਵੱਕੜੀ ਪਾਈ ਬੈਠੇ ਹੋ। ਇੱਕ ਇੱਕ ਵਿਅਕਤੀ ਚੰਦੂ ਨੂੰ ਪਛਾਣੋ। ਅੱਜ ਚੰਦੂ ਜਿਹੜੇ ਨੇ ਤੁਹਾਡੇ ਮੁੱਖ ਮਹਿਮਾਨ ਨੇ, ਅੱਜ ਦੇ ਦਿਨ ਵੀ ਮਹਿਮਾਨ ਨੇ। ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੀ ਸ਼ਹੀਦੀ ਦੇ ਦਿਹਾੜੇ ਵੀ ਉਹ ਮਹਿਮਾਨ ਨੇ। ਗੁਰੂ ਹਰਗੋਬਿੰਦ ਸਾਹਿਬ ਉਹਨਾਂ ਨੂੰ ਸਜ਼ਾ ਦਿੰਦੇ ਨੇ, ਉਹ ਅਨਾਲਿਸਿਸ ਕਰਦੇ ਨੇ, ਸੋਚਦੇ ਨੇ, ਪਰਖ ਉਹਨਾਂ ਦੀ ਅਤੇ ਤੁਹਾਡੀ ਪਰਖ ਵਿੱਚ ਕਿੱਡਾ ਅੰਤਰ ਹੈ। ਪਰ ਇੱਕ ਵਿਸ਼ਵਾਸ ਕਰਿਓ, ਜਦੋਂ ਮੈਂ ਤੁਹਾਡੇ ਚਿਹਰੇ ਵੱਲ ਦੇਖਣਾ, ਆਸ ਬੈਠੇ ਸੰਸਦਾਰ ਲਾਲ ਪ੍ਰੇਮ ਸਿੰਘ ਲਾਲਪੁਰਾ ਜਿਹੜੇ ਉਸ ਟਾਈਮ 'ਤੇ ਐਕਟਿੰਗ ਪ੍ਰੈਜੀਡੈਂਟ ਸਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਜਿਹਨੇ ਉਹਨਾਂ ਨੇ ਹੁਣੇ ਹੀ ਉਹਨਾਂ ਨੇ ਹਾਜ਼ਰੀ ਭਰੀ ਹੈ, ਇਹਨਾਂ ਦੀ ਆਪਣੀ ਨਿੱਜੀ ਹਾਲਤ ਦੀ ਗੱਲ, ਉਦੋਂ ਪ੍ਰੈਜੀਡੈਂਟ ਸਨ, 40 ਸਾਲ ਸਿੱਖੀ 'ਤੇ ਰੈਬਰ ਵਾਂਗੂ ਰਾਜ ਕਰਨ ਵਾਲਾ ਸਿੱਖੀ ਦੇ ਦਿਲਾਂ 'ਤੇ ਸ਼੍ਰੀਮਾਨ ਮਾਸਟਰ ਤਾਰਾ ਸਿੰਘ, ਉਹਦੀ ਬੱਚੀ ਨੂੰ ਸ਼ਹੀਦ ਕਰ ਦਿੱਤਾ ਗਿਆ ਬੀਬੀ ਰਜਿੰਦਰ ਕੌਰ। ਸਰਦਾਰ ਪ੍ਰੇਮ ਸਿੰਘ ਲਾਲਪੁਰਾ ਬੈਠੇ ਨੇ, ਇਹ ਉਦੋਂ ਮੌਜੂਦ ਸਨ ਐਕਟਿੰਗ ਪ੍ਰਧਾਨ ਸਨ ਸ਼੍ਰੋਮਣੀ ਕਮੇਟੀ ਦੇ, ਔਰ ਉਹਨਾਂ ਦੇ ਭੋਗ 'ਤੇ ਇਹ ਲੋਕ ਡਰਦੇ, ਉਸ ਬੱਚੀ ਦੇ ਭੋਗ 'ਤੇ ਬਿਲਕੁਲ ਨਹੀਂ ਬੜੇ ਸਰਦਾਰ ਲਾਲਪੁਰਾ ਸਾਹਿਬ ਬੈਠੇ ਨੇ। ਕੇਵਲ 100-150 ਸੱਜਣ ਬੈਠਾ ਹੋਵੇ, ਉਸ 'ਤੇ 10 ਹਾਜ਼ਰ ਸੀ। ਸਰਦਾਰ ਲਾਲਪੁਰਾ ਮਜਬੂਰ ਸਨ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਨ, ਇਹ ਵੀ ਹਾਜ਼ਰ ਹੋਏ। ਉਹਨਾਂ ਕੋਲੋਂ ਪੁੱਛ ਸਕਦੇ ਹੋ ਕਿ ਇਹਨਾਂ ਲੀਡਰਾਂ ਵਿੱਚੋਂ ਉਦੋਂ ਇੱਕ ਵੀ ਨਾ ਬਣਿਆ। ਮੈਂ ਬਹੁਤ ਪੁਰਾਣੀ ਗੱਲ ਨਹੀਂ ਕਰਦਾ, ਆ ਪਿਛਲੇ ਇਲੈਕਸ਼ਨ ਵੇਲੇ 1997 ਵਿੱਚ ਜਦੋਂ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਬਣੀ, ਉਸ ਟਾਈਮ 'ਤੇ ਸਭ ਤੋਂ ਪਹਿਲਾਂ ਜੂਨ ਦਾ ਇੱਕ ਘੱਲੂਘਾਰਾ ਦਿਹਾੜਾ ਆਇਆ। ਮੈਂ ਆਪ ਉਹਦੇ ਵਿੱਚ ਸ਼ਾਮਿਲ ਸਾਂ, ਪੁਰਾਣੀ ਉਹ ਫੋਟੋਆਂ ਕਢਾ ਕੇ ਦੇਖ ਸਕਦੇ। ਘੱਲੂਘਾਰਾ ਦਿਹਾੜਾ ਆਇਆ, ਇਹਨਾਂ ਨੇ ਆਰਡਰ ਕਰ ਦਿੱਤਾ ਕਿ ਬਿਲਕੁਲ ਇਹ ਘੱਲੂਘਾਰਾ ਦਿਹਾੜਾ ਨਹੀਂ ਮਨਾਇਆ ਜਾ ਸਕਦਾ, ਕਿਤੇ ਮਤ ਬੀਜੇਪੀ ਨਾਰਾਜ਼ ਨਾ ਹੋ ਜਾਏ, ਸਾਡੀ ਉਹਨਾਂ ਦੀ ਭਾਈਵਾਲੀ ਹੈ, ਨਾਰਾਜ਼ ਨਾ ਹੋ ਜਾਏ। ਉੱਥੇ ਸਾਰੇ ਮੌਜੂਦ ਸਨ, ਟੋਡਾ ਸਾਹਿਬ ਇਕੱਲੇ ਆਏ, ਹੋਰ ਕੋਈ ਨਹੀਂ ਆਇਆ, ਉਹ ਵੀ ਪ੍ਰਧਾਨ ਸਨ ਉਸ ਜੁੜੇ ਸਨ। ਮੇਰੇ ਕੋਲ ਅਮਰਜੀਤ ਸਿੰਘ ਚਾਵਲਾ ਜਿਹੜਾ ਅੱਜ ਕੱਲ੍ਹ ਚੇਅਰਮੈਨ ਹੈ, ਉਹ ਮੇਰੇ ਨਾਲ ਬੈਠਾ ਸੀ। ਉਹਨੇ ਇੱਧਰੋਂ ਆਵਾਜ਼ ਦਿੱਤੀ ਅਤੇ ਆਖਿਆ, ਟੋਡਾ ਸਾਹਿਬ ਇਕੱਲੇ ਭਾਈ ਸਾਹਿਬ ਭਾਈ ਰਣਜੀਤ ਸਿੰਘ ਨੂੰ ਸਿੰਘ ਸਾਹਿਬ ਨੂੰ ਹੀ ਬੋਲ ਲੈਣ ਦਿਓ ਦੋ ਲਫ਼ਜ਼ ਤਾਂ ਕਿ ਹਾਜ਼ਰੀ ਹੋ ਜਾਏ। ਆਰਡਰ ਹੋਇਆ, ਬਿਲਕੁਲ ਕੋਈ ਨਹੀਂ ਬੋਲ ਸਕਦਾ, ਕਿਸੇ ਨੂੰ ਸਰਪਾਓ ਨਹੀਂ ਦਿੱਤਾ ਜਾ ਸਕਦਾ।
सिरपा ओ वक्त सी जदों सब तो पहला गुरमत दे विरुद्ध एक अन्याय दा मैसेज गया कि इन्होंने चुके ओ सिरोपाओ बजाय किसी नू शहीद परिवार नू देन दे इन्हें चुके ओ सिरोपाओ आख्या भी चलो शस्त्रां नू सिरोपाओ दे दियो। लोगों ने आख्या भी शस्त्रां नू सिरोपाओ किवें दिया जा सकदा, यही हमारे पीर पीर नू भी कोई सिख सिरोपाओ दिंदा पर दित्ता है। यह समा इन्हां दी सरकार बनन दे नाल बन जाए कि इत्थे कोई दिन नहीं मना सकता। अज ओ लोग दस दिन पहला कलयुग का दिहाड़ा विच हुण बादल साहब नूं टाइम मिल गया, हुण बाकी साथियों नूं भी मिल गया। इसका मतलब बदलते हुए रुत नाल रंग बदलन वाले मौसम बदलन वाले ये लोग सन जिन्हां तों असीं परेशान हाँ। मेरा होर कोई मेरा होर कोई मकसद नहीं, मैं किसी पार्टी का नहीं, किसी धड़े का नहीं, ना मैं कांग्रेस पार्टी का मैंबर हाँ, ना मैं श्रोमणी अकाली दल पार्टी का मैंबर हाँ। मेरा संबंध तो केवल मेरे गुरु नानक की पार्टी है। सच दे लफज ने सच की बाणी नानक आखे सच सुनाए सी सच की बेला। मेरा फर्ज है मैं कौम के हर बशर तक एक मैसेज पहुँचावां कि अज चंदुआ नाल सांझियां पींगा चढ़ा के चंदुआ नाल सांझी गलवकड़ी पा के ते हमेशा लिए गल आखन वाले कि साड़ी उन्हां दी भाईवाली नहीं टुट सकती। विश्वास करियो भला गुरु अर्जन साहब की शहीदी नाल ओह लोक किन्ना संबंध रखते होंगे। गुरु अर्जन साहब की शहीदी ते दे संबंध विच गुरु हरगोबिंद साहब तां इह आखन कि मुख दोषी चंदू है ते इह आखन नहीं मुख दोषी नाल साड़ी वफादारी दा आपस में मैसेज साडे कीते हुए आपस में वादे ने। सो इन्हां गल्लां नूं पछाणन की लोड़ है। मेरा होर कोई मकसद नहीं सी। रब की सच्ची दरगाह अंदर गुरु अर्जन साहब जिहड़े धर्म तुजा ने धर्म के दरबार में ना किसी नीलियां पीलियां पग्गां ने प्रवान होना है, ना किसी चिट्टियां कालियां पग्गां ने प्रवान होना है। उत्थे होना चंगियाईयां बुरियाईयां वाचे धर्म हदूर, करमी आपो अपनी कहे नेड़े के दूर। कोई अपनियां चंगियाईयां नाल, कोई अपनी नेक दिली ते सिदक दिली नाल कौम दी पंजाब दी मनुखता दी सेवा करेगा, उसे नूं ही इस धरती ते गुरु वल्लों भी ते संगत वल्लों भी हमेशा माण मिलना है। इन्हां लफ्ज़ां नाल खिमां दा जा चुका। फतेह बुलाओ, वाहिगुरू जी का खालसा, वाहिगुरू जी की।